वाहेगुरु जी का खालसा वाहेगुरु जी की फतेह। अज शनिवार है जी, तो मनुखतारी सेवा परिवार वालों जिहड़ा लाया जांदा कैंप आ जिहड़ा दिमागी बीमारियों तो पीड़ित साडे परिवार के मैंबर पूरे पंजाब जां पंजाब तो बाहर जिहड़े बैठे उन्होंने वास्ते ते जां अखां दीआं बीमारियों तो पीड़ित जिहड़े परिवारक मैंबर साडे इलाज नहीं करा सकते अखां दे कोई ऑपरेट होने वाले आ जां कुछ होर उन्होंने वास्ते लाया जांदा जिहड़ा कैंप आ उह अज लग्गिया होया सवेर दे। असीं वाहिगुरू की कृपा ना और सच्चे पातशाह की मेहर ना साढ़े गुरु नानक पातशाह जी 550 साल हो गए ने इस धरती से आए उन्हों का जन्मदिन भी असं इसे मंथ मना रहे हैं तो उन्होंने कृपा ना सारी सेवा चलती है तो उन्होंने दसे हुए रास्ते ते चलन की एक कोशिश करते हैं भी रब आ जिहड़ा इंसान के अंदर आ मनुखता की सेवा ही सब तो वड्डी सेवा उन्होंने सब तो पहला फलसफा ही सी भी भुखे का ढिड भरना नंगे के तन ते कपड़ा पाउणा न्यासरे नूं आसरा देना। सच्चे पातशाह साडे मनुखता दी सेवा परिवार तो यही सेवा लै रहे हैं उन्हां दा यह फलसफा सी किरत करो तो वंड छको तो इस फलसफे ते चलण वाले कुछ इंसान जिहड़े साडे नाल जुड़े हुए ने जिहड़े किरत करदे ने ते वंड के छकदे ने उन्होंने करके असीं एडे वड्डे परिवार को दवाइया दवाने तो साडे कोल जिहड़े परिवारक मैंबर साडे रहिंदे ने 150 दे आस पास असीं परिवार के मैंबर तो सारे टीम के मैंबर वलंटियर पा के करीब 200 के आस पास परिवारक मैंबर का यह परिवार साडा सुपनिया के घर च रहिंदा वा तो ये हर चीज़ राशन कपड़े मैडिसन जां कोई होर बिस्तरे मंजे बिल्डिंग का मटीरियल सब सच्चे पातशाह अपने दूत बना के किसी वीर भैणों बजुर्गों मावां नूं भेजते हैं तो हर चीज़ साढ़े तक पहुँचती करके जाते हैं तो इस कड़ी के कैंप लाने जदों कैंप लाना शुरू किया दिमागी बीमारियों का उदों एक कारण बनिया सानू बहुत लोग भैन भरा फोन कर लग गए थे भी साढ़े पिंड दे विच मैंटली अपसैट बंदा साडी रिश्तेदारी चा साडा भरा वा साडी भैन आ साडा डैडी आ साडी मम्मी आ भी असीं हरेक बंदे नूं अपने कोले लिया के रख नहीं सकते सी क्योंकि वह यही कहिंदे सी भी तुसीं इन्हां नूं लै जाओ तुसीं इन्हां नूं लै जाओ हरेक बंदे नूं असीं किद्दां संभाल सकते सी तां सानू उदों पता लग्गिया भी साडे पंजाब दे विच करीब 5% आबादी दिमागी बीमारियों तो पीड़ित आ 5% दे करीब जिहड़ी ये चीज़ सर्वे करके सरकार वालों जन जिहड़ियां एजेंसियां वालों ये साबित करी हुई है गल 5% लोग डिप्रैशन दे विच ने साडे पंजाब दे लोग तां असीं उहनां नूं शुरुआत कीती भी तुहानूं दवाई दवा दिंदे आ असीं भी तुसीं दवाई शुरू करो जित्थों असीं अपने परिवारक मैंबरां नूं दवाई दवाउने उत्थों तुहानूं दवा दिंदे आ एक मैंबर नूं दवाई दवाई दूसरे वारी 2, 4, 6 हुंदे हुंदे अज्ज 250 मरीज साडे कोल आया होया 173 मरीज आए ने टोटल जिहदे विचों कुछ अखां दे मरीज ने कुछ बच्चे ने जिहड़े दिमागी बीमारियों तो जन्म तो पीड़ित ने ते बाकी सारे मरीज मैंटली अपसैट ने। शुरुआत देखी है तुसीं होई है संगल तो आ संगल जो साडे समाज दे जो साडे पंजाब दे गल दे विच पिया होया साडे पैरां दे विच बेड़ियां बन के पै गया ये संगल अज असी वो पंजाबी जिहड़ा गुलामी पिछे लड़दे रहे असी वो योधे जिहड़े शहीदियां दिंदे रहे आजादी पिछे वो योधे जिन्हां ने इन्नी मन्नी जिहड़े लोक होर धर्मां दे होर मजलूमां दी खातर हक दे विच खड़दे रहे पर असी अज अपने पुत्तां नूं संगल लाई बैठे। बापू की नां तुहाडा? यह सरदार भोला सिंह, यह सरदार हरी सिंह नलूए दे वारस ने, यह बंदा सिंह बहादुर दे वारस ने, ਇਹ ਬਾਬਾ ਜੀਵਨ ਸਿੰਘ ਜੀ ਦੇ ਵਾਰਸ ਨੇ। ਇਹ ਆਪਣੇ ਪੁੱਤਾਂ ਨੂੰ ਸੰਗਲ ਬੰਨ ਕੇ ਬੈਠੇ ਆ। ਆ ਭੈਣ ਚੀਕਾਂ ਮਾਰਦੀ ਰੋਂਦੀ ਕਸੂਰ ਕੀ ਦਵਾਈ ਨਹੀਂ ਦਵਾ ਸਕੇ। ਗਰੀਬ ਪਰਿਵਾਰ ਸੀ, ਬਿਮਾਰੀ ਵੱਡੀ ਨਹੀਂ ਵੱਡੀ ਗਰੀਬੀ ਆ, ਇਲਾਜ ਨਹੀਂ ਕਰਾ ਸਕੇ ਕਿਉਂਕਿ ਪੈਸਾ ਹੈ ਨਹੀਂ ਸੀ ਕੋਲੇ। ਤੁਸੀਂ ਕਦੇ ਕਿਸੇ ਦੇ ਹਾਲਾਤ ਬਦਲਦੇ ਦੇਖੇ ਆ ਤਾਂ ਇਦਾਂ ਦੇ ਪਰਿਵਾਰਾਂ ਦੇ ਦੇਖੋ ਜਿਹੜੇ ਹੱਸਦੇ ਖੇਡਦੇ ਪਰਿਵਾਰ ਇਦਾਂ ਦੇ ਹਾਲਾਤਾਂ 'ਚ ਪਹੁੰਚ ਜਾਂਦੇ ਨੇ। ਗਰੀਬੀ ਇੰਨੀ ਹਾਵੀ ਹੋ ਗਈ ਇਹਨਾਂ 'ਤੇ ਵੀ ਇੱਕ ਡਿਪਰੈਸ਼ਨ ਇੱਕ ਛੋਟੀ ਜਿਹੀ ਬਿਮਾਰੀ ਜਿੱਥੋਂ ਕਿੱਥੋਂ ਸ਼ੁਰੂ ਹੁੰਦੀ ਹੈ ਡਿਪਰੈਸ਼ਨ ਵੀ ਇੱਕ ਘਰ ਦੇ ਵਿੱਚ ਕੋਈ ਇੱਦਾਂ ਦਾ ਹਾਦਸਾ ਹੋ ਗਿਆ, ਕੋਈ ਹੈਪਨ ਹੋ ਗਿਆ, ਘਰ ਦੇ ਵਿੱਚ ਕੋਈ ਇੱਦਾਂ ਦਾ ਵਿਅਕਤੀ ਦੀ ਮੌਤ ਹੋ ਗਈ ਜਿਹਦੇ ਨਾਲ ਬਹੁਤ ਪਿਆਰ ਸੀ, ਜਾਂ ਇੱਦਾਂ ਦੇ ਹਾਲਾਤ ਪੈਦਾ ਹੋ ਗਏ ਘਰ 'ਚ ਵੀ ਜਿਹੜਾ ਕਮਾਊ ਸੀਗਾ ਉਹੀ ਕਮਾਉਣ ਤੋਂ ਰਹਿ ਗਿਆ, ਤਾਂ ਜਿਹੜੇ ਘਰ ਦੇ ਕੁਝ ਦੂਜੇ ਮੈਂਬਰ ਆ ਉਹਨਾਂ ਦੀ
ਜਿਹੜੀ ਬੁੱਧੀ ਆ ਉਹ ਵੀ ਕੰਮ ਕਰਨ ਨੂੰ ਹਟ ਜਾਂਦੀ ਕਿਉਂਕਿ ਕਹਿੰਦੇ ਜਿਹਦੇ ਘਰੇ ਦਾਣੇ ਉਹਦੇ ਕਮਲੇ ਵੀ ਸਿਆਣੇ ਜਿਹਦੇ ਘਰੇ ਦਾਣੇ ਨਹੀਂ ਹੈਗੇ ਉਹਦੇ ਸਿਆਣੇ ਆ ਜਿਹੜੇ ਉਹ ਵੀ ਕਮਲੇ ਹੋਏ ਆ ਭੈਣ ਬੈਠੀ ਆ ਕਿੰਨੇ ਸਾਲਾਂ ਤੋਂ ਬਾਈ ਜੀ ਐਂ ਕਰ ਰਹੀ ਕਿੰਨੇ ਟਾਈਮ ਤੋਂ ਐਂ ਕਰ ਰਹੀ ਇਹ ਭੈਣ ਆਪਣੇ 6ਵੇਂ ਮਹੀਨੇ 7ਵੇਂ ਮਹੀਨੇ ਤੋਂ ਕੀ ਹੋਇਆ ਇਹਦੇ ਦੀ ਉਦੋਂ ਬਾਅਦ ਐਂ ਕਰਨ ਲੱਗ ਗਏ ਕਿੰਨੇ ਬੱਚੇ ਭੈਣ ਦੇ ਤਿੰਨ ਬੱਚੇ ਕੀ ਆ ਇੱਕ ਮੁੰਡਾ ਸੀ ਮੁੰਡਾ ਮਿਲਕਦੀ ਖੁਦ ਪਾਗਲ ਹੋ ਗਈ ਆ ਪੁੱਤ ਦੀ ਮੌਤ ਕਿਵੇਂ ਹੋਈ ਗਰੀਬੀ ਕਰਕੇ ਪੁੱਤ ਕਿਉਂ ਮਰਿਆ ਪੁੱਤ ਨੂੰ ਕੀ ਹੋਇਆ ਸੀ ਬਾਈ ਉਹਦਾ ਇਲਾਜ ਨੀ ਹੋਇਆ ਹਾਂਜੀ ਸਾਡੇ ਕੋਲ ਆਏ ਸੀ ਸੁੱਤਾ ਪਈ ਰਹਿ ਗਿਆ ਸੈੱਲ ਘੱਟ ਗਏ ਸੀ ਉਹਦੇ ਹਸਪਤਾਲ ਦਾਖਲ ਕਰਾਇਆ ਸੀ ਕਿਹੜੇ ਹਸਪਤਾਲ ਦਾਖਲ ਕਰਾਇਆ ਸਰਕਾਰੀ ਸਰਕਾਰੀ ਹੋਸਪਿਟਲਾਂ ਦੇ ਵਿੱਚ ਤਾਂ ਇਲਾਜ ਕਿੱਥੇ ਉੱਥੇ ਤਾਂ ਮੌਤ ਮਿਲਦੀ ਆ ਉੱਥੇ ਦੋ ਚੀਜ਼ਾਂ ਮਿਲਦੀਆਂ ਸਰਕਾਰੀ ਹੋਸਪਿਟਲਾਂ ਦੇ ਵਿੱਚ ਜਾਂ ਤਾਂ ਕੋਈ ਲੜਾਈ ਝਗੜੇ ਦੀਆਂ MLR ਕੱਟੀਆਂ ਜਾਂਦੀਆਂ ਪਰਚੇ ਦਰਜ ਕੀਤੇ ਜਾਂਦੇ ਆ ਤੇ ਜਾਂ ਉੱਥੇ ਰੈਫਰੈਂਸ ਅੱਗੇ ਰੈਫਰ ਕਰ ਦਿੰਦੇ ਨੇ ਜਾਂ PGI ਨੂੰ ਜਾਂ ਰਜਿੰਦਰਾ ਹਸਪਤਾਲ ਨੂੰ ਇਲਾਜ ਨਹੀਂ ਮਿਲਦਾ ਉੱਥੇ ਤੇ ਜਾਂ ਉੱਥੋਂ ਮਿਲਦੀਆਂ ਮਾਂ ਲਾਸ਼ਾਂ ਜਿਹੜਾ ਚਲਿਆ ਗਿਆ ਉਹ ਜਿਉਂਦਾ ਵਾਪਸ ਨਹੀਂ ਨਿਕਲਦਾ ਉੱਥੇ ਕਿਉਂਕਿ ਜਿਹੜੇ ਉੱਥੋਂ ਦੇ ਡਾਕਟਰ ਆ ਉਹ ਤਾਂ ਆਪਦੇ ਘਰਾਂ 'ਚ ਕਲੀਨਿਕ ਖੋਲ੍ਹੀ ਬੈਠੇ ਆ ਜਿਹੜੇ ਉੱਥੋਂ ਦੇ ਜ਼ਿੰਮੇਵਾਰ ਡਾਕਟਰ ਆ ਉਹ ਤਾਂ ਪੈਸਾ ਛਪਾਉਣ ਦੇ ਵਾਸਤੇ ਆਪਦੇ ਪ੍ਰਾਈਵੇਟ ਹਸਪਤਾਲ ਚਲਾ ਰਹੇ ਨੇ ਇਹ ਸਾਡੇ ਪੰਜਾਬ ਦੇ ਇਹ ਸਾਡੇ ਸੋਹਣੇ ਸਮਾਜ ਦੇ ਅੱਜ ਦੇ ਚਿਹਰੇ ਨੇ ਇਹ ਭੈਣ ਬੈਠੀ ਹੈ ਸਾਡੀ ਭੈਣੇ ਕੀ ਨਾਮ ਦੱਸਿਆ ਤੁਸੀਂ ਆਪਣਾ ਜਸਵਿੰਦਰ ਕੌਰ ਭੈਣ ਹਾਂਜੀ ਭੈਣੇ ਤੁਹਾਡੇ ਕੀ ਲੱਗਦੇ ਨੇ ਸਿਸਟਰ ਭੈਣੇ ਕਿੰਨੇ ਸਾਲਾਂ ਤੋਂ ਇਹਨਾਂ ਨੂੰ ਪ੍ਰੋਬਲਮ ਆ 17-18 ਪਹਿਲਾਂ ਬਿਲਕੁਲ ਠੀਕ ਸੀ ਪੜ੍ਹੇ ਇਹ ਕਿੰਨਾ ਕਲਰਕ ਕਿੰਨਾ ਕੁ ਟਾਈਮ ਕੀਤੀ ਇਹਨਾਂ ਨੇ ਬੈਂਕ 'ਚ ਜੋਬ ਕੀ ਹੋਇਆ ਇਹਨਾਂ ਨੂੰ ਇੱਦਾਂ ਕਾਹਤੋਂ ਹੋ ਗਿਆ ਕਿਵੇਂ ਮੈਨੂੰ ਪਤਾ ਲੱਗਾ ਤੁਸੀਂ ਕਿੱਥੇ ਜਾ ਕੇ ਆਏ ਹੋ ਭੈਣੇ ਤੁਹਾਡੇ ਆਹ ਕੀ ਬੰਨਿਆ ਹੋਇਆ ਗਾਨੇ ਇਹ ਤੁਹਾਡੇ ਦੇਸ਼ ਦੇ ਵਿੱਚ ਸਾਰੇ ਇੱਦਾਂ ਹੀ ਗਾਨੇ ਬੰਨਦੇ ਨੇ ਠੀਕ ਆ ਭੈਣੇ ਆਹ ਗੱਲ 'ਚ ਵੀ ਤੁਸੀਂ ਕਿੰਨਾ ਕੁਛ ਪਾਇਆ ਹੋਇਆ ਤੁਸੀਂ ਬਾਬਾ ਜੀ ਵੀ ਹੋ ਹਾਂਜੀ ਵਾਹਿਗੁਰੂ ਜਸਵਿੰਦਰ ਭੈਣ ਲੋਕਟਾ ਹੈ ਜਸਵਿੰਦਰ ਭੈਣ ਕਿੰਨਾ ਪੜਿਆ ਤੁਸੀਂ ਹਾਂਜੀ ਮੈਂ ਪੜਿਆ ਜੀ ਬਿਓਲਜ ਬਹੁਤ ਦੇਖੋ 16-17 ਸਾਲ ਜ਼ਿੰਦਗੀ ਦੇ ਇੱਦਾਂ ਹੀ ਨਿਕਲ ਗਏ ਨਾਲ ਦੀਆਂ ਜੰਮੀਆਂ ਹੋਈਆਂ ਭੈਣਾਂ ਆਪਣੀ ਜ਼ਿੰਦਗੀ ਵਧਾ ਅੱਗੇ ਵਧਾ ਚੁੱਕੀਆਂ ਆਪਣੇ ਪਰਿਵਾਰ ਵਸਾ ਚੁੱਕੀਆਂ ਪਰ ਇਹ ਭੈਣ ਵਿਚਾਰੀ ਸਾਡੇ ਸਮਾਜ ਦੇ ਵਿੱਚ ਸਾਡੇ ਸਿਸਟਮ ਦੇ ਵਿੱਚ ਰੁਲੀ ਹੋਈ ਹੈ ਕਿਤੇ ਨਾ ਕਿਤੇ ਕਿਉਂਕਿ ਟ੍ਰੀਟਮੈਂਟ ਇਲਾਜ ਆਮ ਇਨਸਾਨ ਤੋਂ ਦੂਰ ਹੋ ਚੁੱਕਿਆ ਵਾ ਕਿਉਂਕਿ ਇੱਕ ਆਮ ਇਨਸਾਨ ਇਲਾਜ ਵੀ ਨਹੀਂ ਕਰਾ ਸਕਦਾ ਆਪਣੇ ਸਰਕਾਰੀ ਹੋਸਪਿਟਲਾਂ ਦੇ ਵਿੱਚ ਤੁਹਾਨੂੰ ਜਿਵੇਂ ਦੱਸਿਆ ਟ੍ਰੀਟਮੈਂਟ ਮਿਲਦਾ ਕੋਈ ਨਹੀਂ ਪ੍ਰਾਈਵੇਟਾਂ ਦੇ ਵਿੱਚ ਜਿਹੜੇ ਦਿਮਾਗ ਵਾਲੇ ਜਿੰਨੇ ਵੀ ਸਾਈਕੈਟ੍ਰਿਕ ਡਾਕਟਰ ਨੇ ਜ਼ਿਆਦਾਤਰ ਉਹਨਾਂ ਦੀਆਂ ਫੀਸਾਂ ਕਿਸੇ ਦੀ 500 ਕਿਸੇ ਦੀ 1000 ਕਿਸੇ ਦੀ 800 ਆ ਉਹਨਾਂ ਦੀ ਮਹੀਨੇ ਦੀ ਦਵਾਈ ਕਿਸੇ ਦੀ 5000 ਦੀ ਕਿਸੇ ਦੀ 4000 ਦੀ ਕਿਸੇ ਦੀ 3000 ਦੀ ਆ ਇੱਕ ਆਮ ਇਨਸਾਨ ਇੱਕ ਮਿਡਲ ਕਲਾਸ ਇਨਸਾਨ ਕਿੰਨਾ ਟਾਈਮ ਦਵਾਈ ਖਾ ਸਕਦਾ ਕਿੱਦਾਂ ਇਲਾਜ ਕਰਾ ਸਕਦਾ ਇਹ ਸਾਡੇ ਸਮਾਜ ਦੀ ਸੱਚਾਈ ਆ ਪੰਜਾਬ ਦੇ ਵਿੱਚ SGPC ਸਾਡੀ ਕਰੋੜਾਂ ਅਰਬਾਂ ਦਾ ਬਜਟ ਆ ਇੱਕ ਗੁਰੂ ਘਰ ਦੇ ਨਾਲ ਇੱਕ ਹੋਸਪਿਟਲ ਵੀ ਜੋੜਦੀ ਹੈ ਨਾ ਇੱਕ ਗੁਰੂ ਘਰ ਦੇ ਨਾਲ ਤਾਂ ਅਸੀਂ ਦਯਾਨੰਦ ਹੋਸਪਿਟਲ ਵਰਗਾ PGI ਵਰਗਾ ਹੋਸਪਿਟਲ ਬਹੁਤ ਵੱਡਾ ਹੋਸਪਿਟਲ ਬਿਲਕੁਲ ਫ੍ਰੀ ਚਲਾ ਸਕਦੇ ਹਾਂ ਐਡਾ ਬਜਟ ਆ ਸਾਡਾ ਗੁਰੂ ਸਾਹਿਬ ਨੇ ਸਾਨੂੰ ਐਡੀ ਵੱਡੀ ਪਾਵਰ ਬਖਸ਼ੀ ਹੈ ਦਸਵੰਧ ਦੀ ਜਿਹੜੀ ਅਸੀਂ ਚੜਾਵਾ ਗੁਰਦੁਆਰਿਆਂ 'ਚ ਚੜਾਉਂਦੇ ਹਾਂ ਉਹਦੀ ਜਿਹੜੀ ਉਹਦੀ ਇਨਕਮ ਆ ਨਾ ਉਹਦੇ ਨਾਲ ਅਸੀਂ ਪੰਜਾਬ ਦੇ ਹਰੇਕ ਜ਼ਿਲ੍ਹੇ 'ਚ ਇੱਕ PGI ਵਰਗਾ ਵੱਡਾ ਹਸਪਤਾਲ ਚਲਾ ਸਕਦੇ ਹਾਂ ਪਰ ਅਸੀਂ ਇੱਕ ਹਸਪਤਾਲ ਨਹੀਂ ਪੰਜਾਬ 'ਚ ਬਣਾ ਸਕਦੇ ਇੱਕ ਵੀ ਹਸਪਤਾਲ ਜਿੱਥੇ ਅਸੀਂ ਇਹਨਾਂ ਪਰਿਵਾਰਕ ਮੈਂਬਰਾਂ ਨੇ ਸਾਡੇ ਇਹ ਸਾਡੇ ਰਿਸ਼ਤੇਦਾਰ ਹੀ ਨਾ ਇਹ ਸਾਡੇ ਸਿੱਖ ਭਰਾ ਸਾਡੀਆਂ ਭੈਣਾਂ ਸਾਡੇ ਬਜ਼ੁਰਗ ਆ ਇਹ ਭਾਈ ਹਰੀ ਸਿੰਘ ਨਲੂਏ ਦੇ ਵਾਰਸ ਨੇ ਇਹ ਗੁਰੂ ਸਾਹਿਬ ਦੇ ਨਾਲ ਕਿਤੇ ਇਹਨਾਂ ਦੇ ਵੱਡਿਆਂ ਵਡੇਰਿਆਂ ਨੇ ਵੀ ਜੰਗਾਂ ਲੜੀਆਂ ਹੋਣਗੀਆਂ ਕਦੇ ਇਹਨਾਂ ਨੇ ਵੀ ਗੁਰੂ ਨਾਨਕ ਪਾਤਸ਼ਾਹ ਜੀ ਦੇ ਇਹਨਾਂ ਦੇ ਵੱਡੇ ਵਡੇਰਿਆਂ ਨੇ
बैठ के दवाना च रबाब सुने होने मरदाने उन्होंने ये भी उही ने कितों आए ने किसी होर ग्रह तो आए नहीं पर अज इस हालात च पहुँच गया भी इन्हों संगलों ना इन्हों कमर च इन्हों दरख्तों ना बन के रखना पै रहा यह हालात पहुँच गए साढ़े पंजाब के इदा ही एक भैन भैन कितों आए तुम कुरुक्षेत्र तो आए हो की होया थोनू किन्ने साल तो इदा वा भीर हाँ जी सत श्रीकाल जी सत श्रीकाल सत श्रीकाल हाथ इधरला मिला इधरला तुम इलाज कराया इन्हों का कोई फर्क पिया नहीं फिर वाहगुरू अगे अरदास करो जी की नाम बापू जी का खेम चंद जी सिर जाबी लिए जरूर अरदास करो क्योंकि साडा तुहाडे सामने लैके आना इन्हों एक वजह वा कि तुहाडियां दवावां तुहाडियां अरदासां इन्हां दे काम आ सकन क्योंकि दवाइयां इन्होंने पहला भी बथेरिया खाधियां हुण भी खा लैणगियां दवाइयां नाल कोई फर्क नहीं पैंदा दवावां नाल फर्क पैंदा उस अकाल पुरख वाहिगुरु दी पता नहीं किहड़ी जीव दे उत्ते वास आ किने अपने मूहों किसी नूं दवा देनी आ ते किहदे उह दवा दवाई दा काम कर जाणी आ इत्थे तुहानूं मिलाउने आ कई इदां दे ने जिहड़े 20 20 सालां तों दवाइयां भी खा रहे ने पर कोई फर्क नहीं पिया पर इत्थे आ के दवा खाधी ते दवा ने असर कीता हांजी जिहड़े तुसीं पहली वारी आए हो ਕੀ ਹੋਇਆ ਬੇਟੇ ਨੂੰ ਬਚਪਨ ਤੋਂ ਹੀ ਹੈ ਜਾਂ ਕਿੱਦਾਂ 2.5 ਸਾਲ ਤੋਂ ਬਾਅਦ ਹੋਇਆ ਕੀ ਨਾਂ ਇਹਦਾ ਅੰਕੁਸ਼ ਅੰਕੁਸ਼ ਹੁਣ ਪੜ੍ਹਦਾ ਹੈ ਚੌਥੀ ਕਲਾਸ ਤੋਂ ਛੱਡ ਗਿਆ ਹੁਣ ਸਮਝ ਹੈ ਨਹੀਂ ਕੋਈ ਖਾਸ ਕਿੱਥੋਂ ਆਏ ਤੁਸੀਂ ਫਿਰੋਜ਼ਪੁਰ ਤੋਂ ਕੀ ਨਾਂ ਇਹਦਾ ਅੰਕਸ਼ ਅੰਕਸ਼ ਕਿੱਦਾਂ ਗੁੱਸਾ ਨਹੀਂ ਕਰਨਾ ਗੁੱਸਾ ਨਹੀਂ ਕਰਨਾ ਗੁੱਸਾ ਨਹੀਂ ਕਰਨਾ ਮਾਰੀ ਜਾ ਨਹੀਂ ਹੁੰਦਾ ਪੁੱਤ ਦੇਖੋ ਬੱਚਾ ਜਿਹਨੂੰ ਇਹ ਵੀ ਨਹੀਂ ਸੁੱਧ ਬੁੱਧ ਹੈਗੀ ਵੀ ਮੈਂ ਕਿੱਥੇ ਬੈਠਾ ਬਾਪ ਇਲਾਜ ਕਰਾਉਂਦਾ ਵਿਚਾਰਾ ਨਾਲੇ ਰੋਜੀ ਰੋਟੀ ਕਮਾਉਂਦਾ ਨਾਲੇ ਆਪਦੇ ਪੁੱਤ ਨੂੰ ਲਈ ਫਿਰਦਾ ਕੀ ਸਰਕਾਰੀ ਹਸਪਤਾਲਾਂ ਜਿਨ੍ਹਾਂ ਦਾ ਇਲਾਜ ਨਹੀਂ ਹੋ ਸਕਦਾ ਫ੍ਰੀ ਵਾਂਗ ਕੀ ਸਾਡੇ ਪੰਜਾਬ 'ਚ ਕੋਈ ਇੱਦਾਂ ਦਾ ਹਸਪਤਾਲ ਨਹੀਂ ਖੁੱਲ੍ਹ ਸਕਦਾ ਜਿੱਥੇ ਫ੍ਰੀ ਇਲਾਜ ਕਰਾ ਸਕਣ ਇੱਦਾਂ ਦੇ ਵੀਰ ਇੱਦਾਂ ਦੇ ਬੱਚਿਆਂ ਦਾ ਟ੍ਰੀਟਮੈਂਟ ਹੋ ਸਕੇ ਜੇ ਇਹਦੇ ਕੋਲ ਇੰਨੇ ਕੁ ਲੋੜ ਮੁਤਾਬਕ ਪੈਸੇ ਹੁੰਦੇ ਕਿ ਇਹਦਾ ਪੁੱਤ ਇੱਦਾਂ ਹੁੰਦਾ ਸੋਚਣ ਦੀ ਗੱਲ ਆ ਸਮਝਣ ਦੀ ਗੱਲ ਆ ਬਸ ਇੱਦਾਂ ਹੀ ਮਾਂ ਆਪਣੀ ਧੀ ਨੂੰ ਲੈ ਕੇ ਆਈ ਆ ਭੈਣੇ ਕਿੱਥੋਂ ਆਏ ਤੁਸੀਂ ਹਸਨਪੁਰ ਪਿੰਡ ਤੋਂ ਧੂਰੀ ਕੋਲੇ ਪਿੰਡ ਆ ਕੀ ਹੋਇਆ ਭੈਣੇ ਇਹਨੂੰ ਕੀ ਨਾਮ ਬੱਚੀ ਦਾ ਪ੍ਰਨੀਤ ਕੌਰ ਬੜੇ ਪ੍ਰਨੀਤ ਕੌਰ ਤਗੜੀਆਂ ਅੱਛਾ ਜੀ ਜਨਮ ਤੋਂ ਹੀ ਜਨਮ ਸਮੇਂ ਘੱਟ ਰਹੀ ਸੀ ਤੁਸੀਂ ਦਵਾਈਆਂ ਪਹਿਲਾਂ ਦਵਾਈਆਂ ਕਿਤੋਂ ਸਾਡੇ ਕੋਲ ਭੈਣੇ ਕਾਫੀ ਬੱਚੇ ਆਏ ਆ ਪੁਰਾਣੇ ਇੱਥੇ ਬੈਠੇ ਨੇ ਪਹਿਲਾਂ ਦਵਾਈਆਂ ਇੱਦਾਂ ਦੇ ਇਲਾਜ ਕਰਾਏ ਬਹੁਤ ਠੀਕ ਹੋ ਰਹੇ ਨੇ ਬੱਚੇ ਕਿਉਂਕਿ ਅੱਜ ਕੱਲ੍ਹ ਡਾਕਟਰ ਬਹੁਤ ਦਵਾਈਆਂ ਵਗੈਰਾ ਦੀ ਬੜੀ ਤਰੱਕੀ ਹੋ ਗਈ ਆ ਬੜੀਆਂ ਵਧੀਆ ਇੱਦਾਂ ਦੀਆਂ ਜਿਹੜੇ ਕਿ ਸਾਹਮਣੇ ਆਈਆਂ ਦਵਾਈਆਂ ਜਿਹਨਾਂ ਨਾਲ ਬੱਚੇ ਸੈੱਲ ਡਿਵੈਲਪ ਹੋਣੇ ਸ਼ੁਰੂ ਹੋ ਜਾਂਦੇ ਆਪਣੀਆਂ ਪਰ ਦਵਾਈ ਲਗਾਤਾਰ ਚੱਲਣੀ ਆ ਦਵਾਈ ਚਾਹੇ 5 ਸਾਲ ਚੱਲੇ 10 ਸਾਲ ਚੱਲੇ ਦਵਾਈ ਅਸੀਂ ਦਵਾਵਾਂਗੇ ਪਰ ਦਵਾਈ ਮਿਸ ਨਾ ਕਰਿਓ ਸਾਡੀ ਬੇਨਤੀ ਇੰਨੀ ਕਿ ਸੱਚੇ ਪਾਤਸ਼ਾਹ ਮਿਹਰ ਕਰਨ ਇਹ ਸਾਡੀ ਪ੍ਰਨੀਤ ਕੌਰ 'ਤੇ ਜਾਣੀ ਕਿ ਇਹ ਇੱਕ ਪ੍ਰਨੀਤ ਕੌਰ ਆ ਦੇਖੋ ਜਿਹੜੀ ਵਿਚਾਰੀ ਇਲਾਜ ਜਾਂ ਸਿਸਟਮ ਦੇ ਹਾਲਾਤਾਂ ਦੇ ਨਾਲ ਜੂਝ ਰਹੀ ਆ ਪਰਿਵਾਰ ਇਲਾਜ ਕਰਾ ਵੀ ਰਿਹਾ ਤਾਂ ਵੀ ਕੁਝ ਫਰਕ ਨਹੀਂ ਪਿਆ ਕਿਉਂਕਿ ਸਾਡਾ ਜਿਹੜਾ ਇੱਕ ਹੈਲਥ ਡਿਪਾਰਟਮੈਂਟ ਆ ਨਾ ਹੈਲਥ ਸਿਸਟਮ ਆ ਸਾਡਾ ਉਹ ਕਰਪਟ ਹੋ ਚੁੱਕਿਆ ਵਾ ਇੱਕ ਦਵਾਈ ਜਿਹੜੀ 5 ਰੁਪਏ ਦੀ ਆ ਉਹ 500 ਦੀ ਲੈ ਕੇ ਵੀ ਉਹਨੂੰ ਇਹ ਗਰੰਟੀ ਨਹੀਂ ਹੈਗੀ ਵੀ ਉਹ ਕੀ ਉਹ ਸਹੀ ਦਵਾਈ ਲੈ ਰਿਹਾ ਪਰਿਵਾਰ ਇੱਦਾਂ ਦੀ ਕਰਪਸ਼ਨ ਚੱਲੀ ਹੋਈ ਆ ਵੀ ਡਾਕਟਰ ਜੋ ਦਵਾਈ ਕਹੂਗਾ ਉਹੀ ਲਿਖਣੀ ਆ ਅਤੇ ਉਹੀ ਮਿਲਣੀ ਆ ਜੇ ਦੂਸਰੀ ਲਵਾਂਗੇ ਤਾਂ ਡਾਕਟਰ ਹੀ ਨਹੀਂ ਮੰਨਦਾ ਅਤੇ ਉਹ ਦਵਾਈ 10 ਰੁਪਏ ਦੀ ਵੀ ਮਿਲਦੀ ਉਹ ਦਵਾਈ 500 ਦੀ ਵੀ ਮਿਲਦੀ ਆ ਮਜਬੂਰੀ ਆ 500 ਵਾਲੀ ਲੈਣੀ ਪੈਂਦੀ ਆ ਇਹ ਮਜਬੂਰੀ ਆ ਅਤੇ ਪਰਿਵਾਰ ਫਿਰ ਲੈ ਨਹੀਂ ਪਾਉਂਦੇ ਉਹ ਪਰਿਵਾਰ ਦਵਾਈਆਂ ਲਗਾਤਾਰ ਚਲਾ ਨਹੀਂ ਪਾਉਂਦੇ ਜੇ ਲਗਾਤਾਰ ਦਵਾਈ ਚੱਲੇ ਤਾਂ ਮਰੀਜ਼ ਠੀਕ ਹੋਵੇ ਜਦੋਂ ਮਹੀਨਾ ਦਵਾਈ ਲੈ ਕੇ ਫਿਰ ਬੰਦ ਕਰ ਦੇਣੀ ਆ ਤਾਂ ਫਿਰ ਗੱਲ ਉੱਥੇ ਹੀ ਆ ਜਾਂਦੀ ਆ ਇੱਦਾਂ ਹੀ ਇਹ ਵੀਰ ਹਾਂਜੀ ਭੈਣੇ ਸਤਿ ਸ਼੍ਰੀ ਅਕਾਲ ਕਿੰਨੇ ਕੁ ਟਾਈਮ ਤੋਂ ਇੱਦਾਂ ਵਾ ਜੀ ਇਹ ਕੀ ਹੋਇਆ ਸੀ ਇਹਨਾਂ ਨੂੰ ਪਹਿਲਾਂ ਬਾਹਰ ਗਏ ਹੋਏ ਸੀ ਕਿੱਥੇ ਮਲੇਸ਼ੀਆ 'ਚ ਤੁਸੀਂ ਪਹਿਲੀ ਦੂਜੀ ਵਾਰੀ ਆਏ ਹੋ ਕਿਵੇਂ ਅੱਗੇ ਨਾਲੋਂ ਫਰਕ ਕੁਛ ਉਹਦਾ ਫਰਕ ਆ ਮਹੀਨੇ ਦੀ ਦਵਾਈ ਲਈ
ਕੀ ਨਾਮ ਵੀਰ ਦਾ? ਬਲਜੀਤ ਸਿੰਘ। ਬਲਜੀਤ ਸਿੰਘ ਵੀਰ ਵਾਸਤੇ ਜ਼ਰੂਰ ਅਰਦਾਸ ਕਰਿਓ ਜੀ, ਅੱਗੇ ਨਾਲੋਂ ਫਰਕ ਆ। ਹਾਂਜੀ ਹਾਂਜੀ, ਜਾਣ ਵਾਸਤੇ ਚਲੇ ਗਏ ਹੈ ਨਾ। ਚਲੋ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ ਜੀ, ਜ਼ਰੂਰ ਠੀਕ ਹੋਊਗਾ ਵੀਰਾ। ਅਸੀਂ ਅਰਦਾਸ ਕਰਦੇ ਹਾਂ ਵਾਹਿਗੁਰੂ ਅੱਗੇ, ਅਤੇ ਇੱਦਾਂ ਹੀ ਬੱਚੇ ਨੂੰ ਲੈ ਕੇ ਆਏ ਨੇ ਆਪਣੇ ਨੂੰ। ਕਿੱਥੋਂ ਆਏ ਵੀਰੇ ਤੁਸੀਂ? ਲੁਧਿਆਣੇ ਤੋਂ? ਬਚਪਨ ਤੋਂ ਹੀ ਇੱਦਾਂ ਵਾ ਇਹ? ਕੀ ਨਾਂ ਇਹਦਾ? ਸੰਤੋਸ਼। ਸੰਤੋਸ਼ ਵਾਸਤੇ ਵੀ ਅਰਦਾਸ ਕਰਿਓ। ਇੱਦਾਂ ਹੀ ਆ ਦੋਨੋਂ ਮੀਆਂ ਬੀਬੀ ਆਏ ਨੇ। ਇਹ ਭੈਣ ਮੈਂਟਲੀ ਠੀਕ ਨਹੀਂ ਹੈਗੀ, ਇਹ ਵਿਚਾਰਾ ਆਪ ਅੱਖਾਂ ਦੀ ਰੋਸ਼ਨੀ ਘੱਟ ਹੈ ਇਹਦੀ, ਇਹਦੀਆਂ ਵੀ ਅੱਜ ਅੱਖਾਂ ਚੈੱਕ ਕਰਾਈਆਂ ਮੈਂ, ਇਹਨੂੰ ਦਵਾਈ ਦਵਾਈ ਆ, ਅਤੇ ਇਹ ਆਪਣੀ ਵਾਈਫ ਨੂੰ ਵੀ ਦਵਾਈ ਦਵਾਉਣ ਲਈ ਲੈ ਕੇ ਆਇਆ। ਮੈਂਟਲੀ ਅਪਸੈਟ ਆ ਭੈਣ ਕਈ ਕਾਫੀ ਸਮੇਂ ਤੋਂ। ਵਾਹਿਗੁਰੂ ਅੱਗੇ ਅਰਦਾਸ ਕਰਿਓ ਸੱਚੇ ਪਾਤਸ਼ਾਹ ਅੱਗੇ, ਤਾਂ ਜੋ ਇਹ ਪਰਿਵਾਰਕ ਚੰਗੀ ਜ਼ਿੰਦਗੀ ਜਿਉਂ ਸਕੇ। ਇੱਦਾਂ ਹੀ ਬੀਬੇ, ਹਾਂਜੀ ਸਤਿ ਸ਼੍ਰੀ ਅਕਾਲ। ਮੈਂ ਠੀਕ ਹਾਂ। ਕੰਮ ਤਾਂ ਸੁਣਦਾ ਵੀ ਨਹੀਂ, ਜੀਂਦਾ ਵੀ ਨਹੀਂ। ਧੀਆਂ ਪੁੱਤ ਕਿੰਨੇ ਬੇਬੇ ਦੇ? ਅੱਛਾ, ਆਇਆ ਨਾਲ ਕੋਈ? ਅੱਛਾ ਬਾਈ, ਤੁਸੀਂ ਕਿੱਥੋਂ ਆਏ ਬਾਈ? ਬੇਬੇ ਤੁਸੀਂ ਠੀਕ ਹੋ ਜਾਣਾ ਜਮਾਂ, ਠੀਕ ਆ? ਡਾਕਟਰ ਨੂੰ ਚੈੱਕ ਕਰਾਤਾ ਆਪਾਂ, ਦਵਾਈ ਤੈਨੂੰ ਦੇਵਾਂਗੇ, ਠੀਕ ਹੋ ਜਾਣਾ ਜਮਾਂ ਤੁਸੀਂ, ਠੀਕ ਆ ਬੇਬੇ? ਮੇਰੇ ਸਿਰ ਤੇ ਹੱਥ ਰੱਖ ਕੇ ਆਸ਼ੀਰਵਾਦ ਦੇ ਦੇ। ਠੀਕ ਆ ਮਾਂ, ਠੀਕ ਆ ਮਾਂ, ਮਹੀਨੇ ਦੇ। ਅੱਛਾ, ਸਿਕੰਦਰ ਕੋਲ? ਠੀਕ ਆ, ਸਿਕੰਦਰ ਕੋਲ? ਹਾਂ ਹਾਂ, ਠੀਕ ਆ। ਹਾਂ ਹਾਂ, ਠੀਕ ਆ ਮੇਰੀ ਮਾਂ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ। ਹਾਂਜੀ, ਕਿਵੇਂ ਕੋਈ ਫਰਕ ਆ? ਸਤਿ ਸ਼੍ਰੀ ਅਕਾਲ, ਕੀ ਹਾਲ ਨੇ? ਕਿਵੇਂ ਬੇਬੇ? ਕਿਵੇਂ ਹੁਣ ਅੱਗੇ ਨਾਲੋਂ? ਪਹਿਲੀ ਵਾਰੀ ਆਏ ਤੁਸੀਂ? ਰੋਣਾ ਨੀ, ਰੋਣਾ ਨੀ ਬੇਬੇ ਮੇਰੀ, ਰੋਣਾ। ਕੀ ਨਾਮ ਪੁੱਤ ਤੇਰਾ? ਜਸਵਿੰਦਰ ਸਿੰਘ। ਤੇਰੀ ਮੰਮੀ ਰੋਈ ਜਾਂਦੀ ਹੈ ਪੁੱਤ, ਕੀ ਹੋ ਗਿਆ ਇਹਨੂੰ? ਕਹਿ ਚੁੱਪ ਕਰ ਜਾ ਮੰਮੀ, ਕਹਿ ਦੇ ਕਹਿ ਚੁੱਪ ਕਰ ਜਾ ਮਾਂ, ਕਿ ਮੈਂ ਠੀਕ ਹੋ ਜਾਣਾ। ਠੀਕ ਹੋ ਜਾਣਾ ਤੂੰ? ਕੀ ਹੋਇਆ ਦੱਸ? ਤੂੰ ਘਬਰਾ ਨਾ ਬੇਬੇ, ਜੇ ਕੋਈ ਆਪਰੇਸ਼ਨ ਹੋਊ, ਜਿੰਨਾ ਪੈਸਾ ਖਰਚ ਆਊਗਾ ਉਹ ਮਹਾਰਾਜ ਸੱਚੇ ਪਾਤਸ਼ਾਹ ਸਾਡੇ ਗਲ ਜੁਗੀਆਂ ਨੂੰ ਭੇਜਣਗੇ, ਅਸੀਂ ਲਾਵਾਂਗੇ। ਉਹ ਬਾਬੇ ਨੇ ਕੋਈ ਨਾ ਕੋਈ ਵੀਰ ਇੱਦਾਂ ਬਿਠਾਇਆ ਹੋਇਆ ਤੁਹਾਡੀ ਸੇਵਾ ਵਾਸਤੇ, ਉਹ ਆਪੇ ਮਦਦ ਕਰੂਗੀ। ਇਹ ਜਸਵਿੰਦਰ ਸਿੰਘ ਬਿਲਕੁਲ ਠੀਕ ਹੋ ਜੂਗਾ ਜਦੋਂ ਵੀ ਡਾਕਟਰ, ਅੱਜ ਤੋਂ ਬਾਅਦ ਤੁਸੀਂ ਯਾਨੀ ਕਿ ਪੈਸੇ ਕਰਕੇ ਇਲਾਜ ਨਹੀਂ ਰੁਕੂਗਾ। ਬਾਕੀ ਮਹਾਰਾਜ ਨੂੰ ਪਤਾ ਸੱਚੇ ਪਾਤਸ਼ਾਹ ਨੂੰ ਮੇਰੀ ਕਿਸਮਤ 'ਚ ਕੀ ਆ। ਇਲਾਜ ਵਾਸਤੇ ਜਿੰਨਾ ਪੈਸਾ ਚਾਹੀਦਾ ਹੋਊਗਾ, ਜੋ ਵੀ ਆਪਰੇਸ਼ਨ ਹੋਣਾ ਹੋਊ ਇਹਦਾ, ਜੋ ਵੀ ਇਹਦੀ ਕੋਈ ਲੋੜ ਹੋਊ ਉਹ ਅਸੀਂ ਪੂਰੀ ਕਰਾਂਗੇ, ਠੀਕ ਹੈ ਮਾਂ? ਬਾਬਾ ਮਿਹਰ ਕਰੂਗਾ ਸਾਰਾ ਕੁਛ। ਗੁਰੂ ਨਾਨਕ ਪਾਤਸ਼ਾਹ ਜੀ ਦਾ ਜਨਮਦਿਨ ਨਿਕਲ ਕੇ ਹਟਿਆ, ਅਰਦਾਸ ਕਰਿਓ। ਆਹ ਸਾਲ ਤਾਂ ਖੁਸ਼ੀ ਮੰਡੀ ਜਾਂਦੇ ਨੇ ਉਹ, ਇਹਨੇ ਠੀਕ ਹੋ ਜਾਣਾ ਜਸਵਿੰਦਰ ਨੇ ਕਿਹਾ। ਜਸਵਿੰਦਰ ਹਾਂ, ਠੀਕ ਹੋ ਕੇ ਸੇਵਾ ਕਰਾ ਕਰਨੀ ਆ ਫਿਰ, ਹੈ ਨਾ? ਇੱਧਰ ਨੂੰ ਦੇਖ ਮਾੜਾ ਜਾ, ਇੱਧਰ ਨੂੰ। ਹਾਂਜੀ, ਕੀ ਹਾਲ ਨੇ ਬਾਈ? ਠੀਕ ਆ? ਕੀ ਕਹਿੰਦੇ ਡਾਕਟਰ? ਓਕੇ, ਕੋਈ ਨਾ, ਆਪਰੇਸ਼ਨ ਬਾਰੇ ਕਿਹਾ ਹੋਊਗਾ, ਮੈਂ ਪੁੱਛ ਕੇ ਫਿਰ ਆਪਾਂ ਆਪਰੇਸ਼ਨ ਕਰਵਾਵਾਂਗੇ। ਅਤੇ ਜਿੰਨੇ ਵੀ ਅੱਖਾਂ ਵਾਲੇ ਬੈਠੇ ਨੇ ਜੀ ਪੇਸ਼ੈਂਟ ਸਾਰੇ, ਇਹ ਬਾਪੂ ਜੀ ਅੱਜ ਤੋਂ 15-20 ਦਿਨ ਪਹਿਲਾਂ ਮੰਜੇ ਦੇ ਉੱਪਰ ਚੱਕ ਕੇ ਲੈ ਕੇ ਆਏ ਸੀਗੇ, ਮਾਤਾ ਜੀ ਦਾ ਬ੍ਰਦਰ ਆਏ। ਹਾਲਾਤ ਇੰਨੇ ਮਾੜੇ ਸੀਗੇ, ਕਿੰਨਾ ਮਹੀਨਾ ਹੋ ਗਿਆ? ਮਹੀਨਾ ਹੋ ਗਿਆ। ਅਤੇ ਨਾਲ ਅਧਰੰਗ ਦਾ ਅਟੈਕ ਆ ਗਿਆ ਸੀਗਾ, ਅਤੇ ਯਾਨੀ ਕਿ ਆਵਾਜ਼ ਵੀ ਬੰਦ ਹੋ ਗਈ ਸੀ, ਪਰ ਵਾਹਿਗੁਰੂ ਨੇ ਸੱਚੇ ਪਾਤਸ਼ਾਹ ਨੇ ਕਿਰਪਾ ਕਰੀ। ਹੁਣ ਬਾਪੂ ਅੱਜ ਸਾਰੇ ਡਾਕਟਰਾਂ ਨੇ ਪੁੱਛਦੇ ਉੱਥੋਂ ਵੀ ਗਏ ਸੀ। ਹਾਂਜੀ, ਪਟਿਆਲੇ ਤੋਂ ਵੀ ਡਾਕਟਰਾਂ ਨੇ ਜਵਾਬ ਦੇਤਾ। ਮੈਂ ਉਹਦੇ ਤੋਂ ਪੁੱਛਿਆ ਸੀ ਪਹਿਲਾਂ ਵੀ ਕੋਈ ਮਰੀਜ਼ ਆ, ਤੁਸੀਂ ਆਖਿਆ ਵੀ ਆਪਾਂ ਕੁਛ ਨਹੀਂ ਕਰ ਸਕਦੇ। ਫਿਰ ਮੈਂ ਫਿਰ ਆਖਿਆ, ਫਿਰ ਮੈਨੂੰ ਸਾਰੇ ਲੱਗ ਗਏ ਲੜਨ ਵੀ ਤੂੰ ਪੁੱਤ ਦਾ ਇਲਾਜ ਕਰਾ ਲਿਆ, ਭਾਈ ਨੂੰ ਵੀ ਦੇਖ ਲੈ ਗਿਆ। ਫਿਰ ਮੈਂ ਲਿਆਈ, ਮਾਲਕ ਨੇ ਛੋਡੇ ਤੇ ਬੈਠਾ
ਅੱਖਾਂ ਦਾ ਤੇ ਦਿਮਾਗ ਦੀਆਂ ਬਿਮਾਰੀਆਂ ਦਾ ਇਲਾਜ ਕਰਾਉਣਾ ਇਸ ਕੈਂਪ 'ਚ। ਮਾਂ ਨੇ ਸਾਨੂੰ ਪੁੱਛਿਆ ਸੀ ਵੀ ਮੇਰਾ ਭਰਾ ਵਾ ਇੱਦਾਂ ਕਰਕੇ ਵੀ ਮੈਂ ਉਹਦਾ ਉਹਨੂੰ ਉਧਰੰਗ ਹੋ ਗਿਆ, ਬੋਲਦਾ ਨਹੀਂ ਗਾ, ਨਾ ਤੁਰ ਸਕਦਾ। ਅਸੀਂ ਜਵਾਬ ਦਿੱਤਾ ਪਰ ਮਾਂ ਫਿਰ ਵੀ ਉਹਨੂੰ ਲੈ ਆਈ ਬਾਪੂ ਨੂੰ ਇੱਥੇ। ਪਰ ਮਹਾਰਾਜ ਨੇ ਜਿਵੇਂ ਕਹਿ ਦਈਏ ਸਭ ਕੁਝ ਲਿਖਿਆ ਹੁੰਦਾ। ਤੇ ਸਾਡੇ ਇੱਥੇ ਦੇਸੀ ਵੈਦ ਆ ਜੀ, ਪਿੰਡ ਹਸਨਪੁਰ ਦੇ ਵਿੱਚ ਇੱਕ ਜਗ੍ਹਾ ਵਾ ਜਿੱਥੇ ਪੁਰਾਣੇ ਵੈਦ ਬੈਠਦੇ ਸੀ, ਉਹਨਾਂ ਦਾ ਇੱਕ ਵੈਦਖਾਨਾ ਬਹੁਤ ਪੁਰਾਣਾ ਪਤਨਾ ਹੋ ਰਿਹਾ। ਤੇ ਉਹ ਵੈਦਖਾਨੇ ਦੇ ਵਿੱਚ ਅਸੀਂ ਇਹਨਾਂ ਨੂੰ ਭੇਜਿਆ, ਉਹਨਾਂ ਦੇ ਜਿਹੜੇ ਪ੍ਰਬੰਧਕ ਨੇ ਵੈਦਖਾਨੇ ਦੇ, ਆ ਜਾਓ ਬਾਈ ਜੀ ਉੱਥੇ, ਇਹ ਉੱਥੇ ਸੇਵਾ ਕਰਦੇ ਨੇ ਬਾਈ ਜੀ। ਤੇ ਇਹਨਾਂ ਨੇ ਦੇਸੀ ਤਰੀਕੇ ਨਾਲ ਇਹਨਾਂ ਦਾ ਇਲਾਜ ਕੀਤਾ, ਬਾਪੂ ਤੁਰਨ ਵੀ ਲੱਗ ਗਿਆ, ਬਾਪੂ ਠੀਕ ਵੀ ਹੋ ਗਿਆ। ਬੇਨਤੀ ਵੀ ਕਰਦੇ ਹਾਂ ਅਸੀਂ ਇਸ ਵੀਡੀਓ ਦੇ ਥਰੂ, ਜਿਹੜੇ ਦੇਸੀ ਹਕੀਮ ਆ ਨਾ ਜੀ ਪੁਰਾਣੇ, ਜਿਹਨਾਂ ਦੇ ਹੱਥਾਂ 'ਚ ਗੋਰਾ, ਜਿਹੜੇ ਹਿਮਾਲਿਆ ਤੋਂ ਜੜੀਆਂ ਬੂਟੀਆਂ ਲੈ ਕੇ ਆ ਕੇ ਬਣਾਉਂਦੇ ਸੀ, ਜਿਹਨਾਂ ਨੇ ਸੰਜੀਵਨੀ ਬੂਟੀ ਵਰਗੀਆਂ ਬੂਟੀਆਂ ਲੱਭੀਆਂ ਸੀ ਕਿਸੇ ਟਾਈਮ, ਇਹ ਅੱਜ ਵੀ ਉਹਨਾਂ ਦੀਆਂ ਕੁਲਾਂ ਉਹਨਾਂ ਦੇ ਵਾਰਸ ਜਿਉਂਦੇ ਨੇ। ਅਤੇ ਜੇ ਜੀ ਦਵਾਈ ਜਿਹੜਾ ਇਲਾਜ ਸਾਇੰਸ ਦੇ ਵੱਲੋਂ ਨਹੀਂ ਹੋਇਆ ਕਿਤੇ, ਉਹ ਦੇਸੀ ਤਰੀਕੇ ਨਾਲ ਹੁੰਦੇ ਨੇ ਇਲਾਜ। ਬਾਪੂ ਨੂੰ ਸਾਰੇ ਹਸਪਤਾਲਾਂ ਨੇ, ਸਾਰੇ ਡਾਕਟਰਾਂ ਨੇ ਜਵਾਬ ਦਿੱਤਾ ਸੀ, ਅੱਜ ਬਾਪੂ ਇੱਥੇ ਸਾਡੇ ਕੋਲ ਤੁਰ ਕੇ ਆਇਆ। ਤੇ ਜਿਹੜਾ ਪਿਛਲੇ ਕਈ ਸਾਲਾਂ ਮਹੀਨਿਆਂ ਤੋਂ ਮੰਜੇ ਤੇ ਪਿਆ ਸੀ, ਚਾਰ ਮਹੀਨੇ ਤੋਂ, ਇਹ ਬਾਬਿਆ ਜੀ ਦੁਆ ਕਹੀ ਤੀ ਮਹਾਰਾਜ ਸੱਚੇ ਪਾਤਸ਼ਾਹ ਕਰ ਦੁਆ ਲਾ ਹੋਇਆ ਕੰਮ ਦੀ ਮੈਂ ਦਾ ਹਰਾਨ ਉਹਨਾਂ ਨੂੰ। ਹਾਂਜੀ ਮੈਂ ਜੀ ਉਹਨਾਂ ਦੀ ਦੁਆ ਲਾ ਹੋਇਆ। ਇਹ ਮਾਤਾ ਜੀ ਦਾ ਪੁੱਤ ਆ ਜੀ ਸਤਨਾਮ ਸਿੰਘ, ਇਹ ਮਾਤਾ ਰਾਜਗੀ ਤੋਂ ਆਉਂਦੀ ਨੇ ਸਾਡੇ ਕੋਲੇ 20 ਸਾਲਾਂ ਤੋਂ ਵਿਚਾਰਾ 20 ਸਾਲਾਂ ਤੋਂ ਧੱਕੇ ਖਾਂਦਾ ਪਿੰਡਾਂ 'ਚ। ਤੇ ਜਿਹੜਾ ਇਹ ਅੱਜ ਮਾਲਕ ਨੇ ਬੰਦਿਆਂ ਦੇ ਵਿੱਚ ਰਲਾਤਾ, ਬੰਦੀ ਰਲ ਗਿਆ ਇਹਨਾਂ ਭੈਣਾਂ ਭਾਈਆਂ ਦੇ ਵਿੱਚ ਬੈਠਣ ਜੋਗਰਾ ਹੋ ਗਿਆ। ਅੱਜ ਮੇਰੇ ਪੁੱਤ ਦੀ ਚੜਾਈ ਆ ਸਾ ਬਰਾਬਰ ਖੜਾ ਸੱਚੇ ਪਾਤਸ਼ਾਹ ਜੇ ਮੈਂ ਸਤਨਾਮ ਸੀ, ਸਤਨਾਮ ਹੀ ਮਾਲਕ ਨੇ ਰੱਖਤਾ ਕਰਤਾ। ਇਹ ਆ ਜੀ ਤੁਹਾਡੀਆਂ ਦੁਆਵਾਂ ਤੇ ਅਰਦਾਸਾਂ ਦਾ ਫਰਕ, ਇਹ ਮਾਂ ਦਾ ਪੁੱਤ, ਇੱਕ ਪੁੱਤ, ਦੋ ਪੁੱਤ ਸੀ ਮਾਂ ਦੇ, ਇੱਕ ਦੂਸਰਾ ਜਵਾਨ ਪੁੱਤ ਜਿਹੜਾ ਬਿਲਕੁਲ ਠੀਕ ਸੀ, ਜਿਹਦੇ ਬੱਚੇ ਸੀ ਦੋ ਛੋਟੇ ਛੋਟੇ ਨਿੱਕੇ ਨਿੱਕੇ, ਉਹ ਦੁਨੀਆ ਛੱਡ ਕੇ ਚਲਿਆ ਗਿਆ। ਨਿੱਕੇ ਨਿੱਕੇ ਬੱਚਿਆਂ ਨੂੰ ਉਹਨਾਂ ਦੀ ਮਾਂ ਸੀ ਜਿਹੜੀ, ਉਹ ਵੀ ਛੱਡ ਕੇ ਅੱਗੇ ਗਏ, ਉਹਨੇ ਆਪਦਾ ਘਰ ਵਸਾ ਲਿਆ। ਮਾਤਾ ਆਪਦੀ ਪੋਤੀ ਨੂੰ, ਨਿੱਕੀ ਜੀ ਨੂੰ ਤੇ ਪੋਤੇ ਨੂੰ ਵੀ ਪਾਲਦੀ ਆ, ਆਪਦੇ ਮੈਂਟਲੀ ਅਪਸੈਟ ਪੁੱਤ ਨੂੰ ਵੀ ਨਾਲ ਪਾਲਣਾ ਪੈਂਦਾ ਸੀ। ਪਰ ਹੁਣ ਸੱਚੇ ਪਾਤਸ਼ਾਹ ਦੀ ਮਿਹਰ ਤੇ ਤੁਹਾਡੀਆਂ ਦੁਆਵਾਂ ਨਾਲ ਸਤਨਾਮ ਸਿੰਘ ਠੀਕ ਹੋ ਗਿਆ, ਹੁਣ ਉਹ ਆਪਣੀ ਮਾਂ ਦੀ ਮਦਦ ਵੀ ਕਰਦਾ ਤੇ ਨਾਲ ਆਪਣੇ ਭਤੀਜੇ ਭਤੀਜੀ ਨੂੰ ਵੀ ਸੰਭਾਲਦਾ। ਇਹ ਕਿਰਪਾ ਵਾ ਜੀ, ਇਹ ਅਸੀਸਾਂ ਇਹ ਨੇ ਜੀ ਅਸਲੀ ਦੁਆਵਾਂ। ਹਾਂਜੀ ਬਾਪੂ ਤੁਸੀਂ ਕਿਵੇਂ ਆਏ, ਕਿਵੇਂ ਆ, ਹੁਣ ਕੀ ਕਿਹਾ ਡਾਕਟਰ ਨੇ? ਡਾਕਟਰ ਕੁਛ ਨਹੀਂ ਬੋਲਿਆ ਹੈਗਾ, ਦਵਾਈ ਦਿੱਤੀ ਆ। ਦਵਾਈ ਦੇ ਮੈਂ ਕੋਈ ਨਾ ਕਰ ਲੈਣਾ ਗੱਲ ਡਾਕਟਰ, ਮੈਂ ਕਰਦਾ ਕੋਈ ਨਾ ਕਰਦਾ। ਜਿੰਨੇ ਵੀ ਅੱਖਾਂ ਵਾਲੇ ਮਰੀਜ਼ ਸਾਡੇ ਕੋਲੇ ਆਉਂਦੇ ਨੇ ਜੀ, ਜਿਨ੍ਹਾਂ ਦੀਆਂ ਅੱਖਾਂ ਦੀਆਂ ਪ੍ਰੋਬਲਮਾਂ, ਅਸੀਂ ਉਹਨਾਂ ਦਾ ਟ੍ਰੀਟਮੈਂਟ ਹਰੇਕ ਮਹੀਨੇ 2 ਵਾਰ ਕੈਂਪ ਲੱਗਦਾ। ਜਿੰਨੇ ਵੀ ਦਿਮਾਗੀ ਪ੍ਰੋਬਲਮ ਵਾਲੇ ਆਉਂਦੇ ਨੇ ਉਹਨਾਂ ਦੇ ਵੀ ਮਹੀਨੇ 'ਚ 2 ਵਾਰ ਕੈਂਪ ਲੱਗਦਾ। ਤੁਹਾਡੇ ਨੇੜੇ ਤੇੜੇ ਕੋਈ ਵੀ ਇੱਦਾਂ ਦਾ ਕੋਈ ਲੋੜਵੰਦ ਹੈ ਜਿਹੜਾ ਕਿਸੇ ਦਿਮਾਗੀ ਪਰੇਸ਼ਾਨੀ ਤੋਂ ਪੀੜਤ ਆ, ਦਿਮਾਗੀ ਪ੍ਰੋਬਲਮ ਦੇ ਨਾਲ ਜੂਝ ਰਿਹਾ, ਉਹਨੂੰ ਬੰਨ੍ਹ ਕੇ ਰੱਖਣਾ ਪੈਂਦਾ, ਉਹਨੂੰ ਬੰਦ ਕਰਕੇ ਰੱਖਣਾ ਪੈਂਦਾ, ਉਹਨੂੰ ਇੱਥੇ ਲੈ ਕੇ ਆਓ। ਅਗਲਾ ਕੈਂਪ ਆ ਜਿਹੜਾ ਸਾਡਾ, ਉਹ ਇੱਕ ਤਾਂ ਕੈਂਪ ਹੈਗਾ ਸਾਡਾ ਅਗਲਾ ਮਹੀਨੇ ਦਾ ਹੈਗਾ 30 ਤਰੀਕ ਦਾ ਕੈਂਪ, ਅਤੇ ਇੱਕ ਉਸ ਤੋਂ ਅੱਗੇ ਹੈਗਾ 14 ਤਰੀਕ ਦਾ। 30 ਤਰੀਕ ਵਾਲੇ ਕੈਂਪ 'ਚ ਵੀ ਤੁਸੀਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਲਿਆ ਸਕਦੇ ਹੋ, ਉਹਨਾਂ ਦਾ ਇਲਾਜ ਇੱਥੇ ਸ਼ੁਰੂ ਕਰਵਾ ਸਕਦੇ ਹੋ। ਅਤੇ ਇੱਥੇ ਉਹ ਗੁਰੂ ਨਾਨਕ ਪਾਤਸ਼ਾਹ ਜੀ ਦਾ ਵਾਸ ਆ, ਜਿਨ੍ਹਾਂ ਨੇ ਇਸ ਦੁਨੀਆਂ ਨੂੰ ਸਿਰਜਿਆ, ਜਿਨ੍ਹਾਂ ਨੇ ਸਾਨੂੰ ਇਨਸਾਨ ਹੋਣ ਦੀ ਇੱਕ ਵਜ੍ਹਾ ਦਿੱਤੀ, ਇਨਸਾਨ ਹੋਣ ਦਾ ਸਾਨੂੰ ਫਰਜ਼ ਸਮਝਾਇਆ, ਜਿਨ੍ਹਾਂ ਨੇ ਸਾਨੂੰ ਇਸ ਦੁਨੀਆਂ ਦੇ ਵਿੱਚ ਜਿਉਣ ਦੀ ਤਰੀਕਾ, ਜਿਉਣ ਦੀ ਇੱਕ ਜਿਹੜੀ ਸ਼ੈਲੀ ਦੱਸੀ ਵੀ ਕਿੱਦਾਂ ਇੱਕ ਇਨਸਾਨ ਦੂਜੇ ਜਾਨਵਰਾਂ ਤੋਂ ਅਲੱਗ ਆ। ਨਹੀਂ ਤਾਂ ਦੁਨੀਆਂ 'ਤੇ ਜ਼ਿੰਦਗੀ ਤਾਂ ਜਾਨਵਰ ਵੀ ਕੱਟੀ ਜਾਂਦੇ ਨੇ, ਅਤੇ ਇਨਸਾਨ ਵੀ ਅੱਜ ਕੱਲ੍ਹ ਜਾਨਵਰਾਂ ਵਰਗੇ ਹੁੰਦੇ ਜਾ ਰਹੇ ਆ। ਇਸ ਕਰਕੇ ਸਾਨੂੰ ਸੋਚਣਾ ਚਾਹੀਦਾ। ਇਹ ਵੀਰ ਜੀ, ਬਾਈ ਜੀ ਆਪਣੇ ਵਾਈਫ ਨੂੰ ਲੈ ਕੇ ਆਏ ਸੀਗੇ, ਅੱਜ ਤੋਂ ਕਿੰਨੇ ਦਿਨ ਪਹਿਲਾਂ ਤੁਸੀਂ ਦਵਾਈ ਲੈ ਕੇ ਆਏ? ਪਿਛਲੇ ਕੈਂਪ ਤੇ ਆਏ। ਪਿਛਲੇ ਕੈਂਪ ਤੇ ਕਿਵੇਂ ਹੁਣ ਅੱਗੇ ਨਾਲੋਂ? ਬਹੁਤ ਫਰਕ ਹੈ ਬਾਬੇ, ਠੀਕ ਹੋ ਹੁਣ? ਚਲੋ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰੇ। ਤੇ ਦੇਖੋ ਇਹ ਵਜਨ ਮੇਰਾ ਬਹੁਤ ਘੱਟ ਗਿਆ। ਅੱਛਾ ਜੀ, 62 ਕਿਲੋ ਸੀਗਾ, 45 ਕਿਲੋ ਰਹਿ ਗਿਆ ਹੁਣ, ਹੁਣ ਅੱਧਾ ਕਿਲੋ ਵਧ ਗਿਆ। ਵਾਹਿਗੁਰੂ ਸੱਚੇ ਪਾਤਸ਼ਾਹ ਮਿਹਰ ਕਰਨ, ਬਾਬਾ ਠੀਕ ਹੋ ਜਾਣਾ ਜੀ। ਇੱਦਾਂ ਹੀ ਮਾਤਾ ਜੀ ਵੀ ਲੈ ਕੇ ਆਏ ਨੇ ਬਾਪੂ ਜੀ ਨੂੰ ਨਾਲ ਆਪਣੇ, ਇਹ ਵੀ ਇੱਦਾਂ ਦੀਆਂ ਪ੍ਰੋਬਲਮਾਂ ਤੋਂ ਪੀੜਤ ਨੇ। ਸੱਚੇ ਪਾਤਸ਼ਾਹ ਮਿਹਰ ਕਰਨ, ਬਾਪੂ ਜੀ ਠੀਕ ਹੋ ਕੇ ਆਪਣੀ ਇੱਕ ਚੰਗੀ ਜ਼ਿੰਦਗੀ ਜਿਉਣ। ਅਤੇ ਇੱਦਾਂ ਹੀ ਇਹ, ਹਾਂਜੀ ਤੁਸੀਂ ਕਿਹਦੇ ਵਾਸਤੇ ਦਵਾਈ ਲੈਂਦੇ ਹੋ? ਠੀਕ ਹੋ ਅੱਗੇ ਨਾਲੋਂ? ਠੀਕ ਹੈ। ਚਲੋ ਮਹਾਰਾਜ, ਇੱਕ ਆਹ ਸਾਡੀ ਭੈਣ ਆ ਜੀ ਜਰਨੈਲ ਕੌਰ ਭੈਣ,
ਚਕਾਰਾ ਛੱਡ ਦੇ ਭੈਣੇ ਪਹਿਲਾਂ ਤਾਂ ਫਿਰ ਇਹ ਮਾਂ ਨੇ ਆਪਣੀ ਧੀ ਦੇ ਇਲਾਜ ਵਾਸਤੇ ਬਹੁਤ ਕੁਛ ਕੀਤਾ। ਮਾਤਾ ਜੀ ਕਿੰਨੇ ਸਾਲਾਂ ਤੋਂ ਇਹ ਭੈਣ ਇੱਦਾਂ ਵਾ? 2.5 ਸਾਲ ਤੋਂ ਸੀਗੀ ਜਦ ਤੋਂ ਮੈਂ ਦਵਾਈਆਂ ਲੱਗੀ ਹੋ ਸੀਗੀ। ਚਲੋ 2.5 ਸਾਲਾਂ ਦੀ ਸੀ। ਹਾਂਜੀ, ਪਹਿਲਾਂ CMC PGI ਦਯਾਨੰਦ, ਮਤਲਬ ਕੋਈ ਡਾਕਟਰ ਕੋਈ ਹਸਪਤਾਲ ਨੇੜੇ ਤੇੜੇ ਦਾ ਵੀ ਦੂਰ ਪਾਰ ਦਾ ਵੀ ਛੱਡਿਆ ਨਹੀਂ। ਫਗਵਾੜੇ ਡਾਕਟਰ ਕੁਲਦੀਪ ਸਿੰਘ ਦਿਮਾਗ ਦਾ, ਉੱਥੇ ਵੀ ਲੈ ਕੇ ਜਾਂਦੀ ਰਹੀ ਹਾਂ, ਪਰ ਕਿਤੇ ਉਹ ਫਰਕ ਨਹੀਂ ਪਿਆ। ਵਾਹਿਗੁਰੂ ਦਾ ਲੱਖ ਸ਼ੁਕਰ ਆ, ਇੱਥੋਂ ਮੈਨੂੰ ਬਹੁਤ ਫਰਕ ਪੈ ਗਿਆ। ਦੇਖੋ ਇਹ ਮਾਂ ਦੀਆਂ ਅਸੀਸਾਂ ਨਹੀਂ ਲੱਗਣਗੀਆਂ ਤਾਂ ਹੋਰ ਕੀ ਲੱਗੂਗਾ। ਜਿਹਦੀ ਧੀ ਇੱਥੇ ਠੀਕ ਹੋ ਗਈ, ਜਿਹੜੀ 25-30 ਸਾਲਾਂ ਤੋਂ ਇੱਦਾਂ ਦੇ ਹਾਲਾਤ 'ਚ ਜ਼ਿੰਦਗੀ ਕੱਟ ਰਹੀ ਸੀ, ਜਿੱਦਣ ਮਾਂ ਪਹਿਲੀ ਵਾਰੀ ਸਾਡੇ ਕੋਲ ਇੱਥੇ ਆਏ ਸੀ, ਦੂਰ ਹੋ ਕੇ ਗੱਲਾਂ ਕਰਦੀ ਸੀ, ਮੈਨੂੰ ਗੱਲ ਕਰਨੀ ਨਹੀਂ ਸੀ ਆਉਂਦੀ, ਤਾਂ ਮੈਂ ਇੱਕ ਰੋਂਦੀ ਸੀ, ਮੈਨੂੰ ਗੱਲ ਨਹੀਂ ਸੀ ਆਉਂਦੀ, ਕਿਉਂਕਿ ਜਿਹਦੇ ਅੱਜ ਮੈਂ ਕਹਿੰਦੀ ਵਾਹਿਗੁਰੂ ਤੇਰਾ ਲੱਖ ਸ਼ੁਕਰਿਆ ਵੀ ਮੈਨੂੰ ਤੂੰ ਇਹ ਰਸਤਾ ਦਿਖਾਇਆ। ਪਰ ਵਾਹਿਗੁਰੂ ਇਹਨਾਂ ਦੀ ਵੀ ਚੜ੍ਹਦੀ ਕਲਾ ਕਰੇ, ਇਹਨਾਂ ਦੀ ਵੀ ਤੰਦਰੁਸਤੀ ਬਖਸ਼। ਇਹ ਕੋਈ ਫੇਕ ਕੋਈ ਪ੍ਰੋਡਕਟ ਨਹੀਂ ਵੇਚ ਰਹੇ ਵੀ ਇੱਕ ਪ੍ਰੋਡਕਟ ਜਿਵੇਂ ਉਹਦੇ 'ਤੇ ਹੁੰਦਾ ਹੋਮ ਸ਼ੋਪ 'ਤੇ ਉੱਤੇ ਜੀ, ਇਹ ਪ੍ਰੋਡਕਟ ਬਹੁਤ ਅੱਛਾ ਹੈ, ਮੇਰੇ ਕੋਲ ਬਹੁਤ ਫਰਕ ਪੜ ਗਿਆ ਹੈ, ਇਹ ਗੱਲ ਨਹੀਂ। ਇਹ ਕੋਈ ਇੱਥੇ ਬਾਬਾ ਨਿਰਮਲ ਨਹੀਂ ਹੈਗਾ ਵੀ ਗੋਲਗੱਪਿਆਂ ਦਾ ਪਾਣੀ ਪੀਓ ਕਿਰਪਾ ਆਉਣੀ ਸ਼ੁਰੂ ਹੋ ਜੂਗੀ। ਇਹ ਸੱਚਾਈ ਹੈ ਜੀ, ਇਹ ਸੱਚ ਆ, ਇਹ ਉਸ ਕਾਲ ਪੁਰਖ ਵਾਹਿਗੁਰੂ ਦਾ ਉਹ ਕੌਤਕ ਆ, ਸੱਚੇ ਪਾਤਸ਼ਾਹ ਨੇ ਸਾਡੇ ਵਰਗੇ ਕਲਯੁਗੀਆਂ ਨੂੰ ਇਸ ਪਾਸੇ ਨੂੰ ਲਾਇਆ, ਅਤੇ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਜਿੰਨੇ ਪਰਿਵਾਰਕ ਮੈਂਬਰ ਇੱਥੇ ਪਿੱਛੇ ਤੁਸੀਂ ਬੈਠੇ ਦੇਖਦੇ ਹੋ, ਹਰੇਕ ਦੀ ਜ਼ਿੰਦਗੀ 'ਚ ਮਹਾਰਾਜ ਨੇ ਖੁਸ਼ੀਆਂ ਭਰੀਆਂ। ਅਤੇ ਹਰੇਕ ਮਹੀਨੇ ਅਸੀਂ ਦੋ ਕੈਂਪ ਬਹਿ ਜਾਵਾਂ, ਦੋ ਕੈਂਪ ਲਾਉਂਦੇ ਹਾਂ। ਇਸ ਵਾਰ 175 ਮੈਂਬਰ ਆਏ ਨੇ ਸਾਡੇ ਕੋਲ, ਕੁਛ ਨਵੇਂ ਅਤੇ ਕੁਛ ਪੁਰਾਣੇ, ਅਤੇ ਇਹ ਹਰੇਕ ਪਰਿਵਾਰਕ ਮੈਂਬਰ ਦੀ ਜ਼ਿੰਦਗੀ ਦੇ ਵਿੱਚ ਗੁਰੂ ਸਾਹਿਬ ਨੇ ਖੁਸ਼ੀਆਂ ਭਰੀਆਂ। ਅਤੇ ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਤੁਸੀਂ ਵੀ ਆਪਣੇ ਪਰਿਵਾਰਕ ਮੈਂਬਰਾਂ ਦਾ ਇਲਾਜ ਇੱਥੋਂ ਜ਼ਰੂਰ ਸ਼ੁਰੂ ਕਰਾਓ। ਇੱਦਾਂ ਹੀ ਮਾਂ, ਹਾਂਜੀ, ਤੁਸੀਂ ਇਹਨਾਂ ਨੂੰ ਲੈ ਕੇ ਆਏ? ਮਾਤਾ ਜੀ ਮੈਂ ਗੁੱਡੀ ਨੂੰ ਲੈ ਕੇ ਆਈ ਹਾਂ। ਕਿੰਨੇ ਸਾਲਾਂ ਤੋਂ ਮਾਂ ਹੈ ਬੇਟੀ ਇੱਦਾਂ ਤੁਹਾਡੀ? ਹੋਈ ਹੈ ਜੀ, ਇਹ ਤਾਂ 3 ਸਾਲ ਦੀ ਸੀ ਜਦੋਂ ਹੋਈ ਹੈ, 35 ਸਾਲ ਦੀ ਹੋ ਗਈ ਹੁਣ। ਮਾਤਾ ਜੀ ਮਹਿਲ ਕਲਾਂ ਤੋਂ ਲੈ ਕੇ ਆਏ ਨੇ ਆਪਣੀ ਬੇਟੀ ਨੂੰ, ਕੁਲਵੀਰ ਕੌਰ ਮਾਤਾ ਜੀ ਦਾ ਬੇਟੀ ਦਾ ਨਾਮ ਆ। ਸਾਡੀ ਬੇਨਤੀ ਆ, ਅਰਦਾਸ ਕਰਿਓ ਕੁਲਵੀਰ ਕੌਰ ਭੈਣ ਵਾਸਤੇ, ਤਾਂ ਜੋ ਕੁਲਵੀਰ ਕੌਰ ਠੀਕ ਹੋ ਕੇ ਅਗਲੀ ਵਾਰ ਜਿਵੇਂ ਜਰਨੈਲ ਕੌਰ ਭੈਣ ਆ ਨਾ, ਇੱਦਾਂ ਹੀ ਕੁਲਵੀਰ ਕੌਰ ਵਾਂਗ ਹੀ ਭੈਣ ਇੱਦਾਂ ਆਈ ਸੀ, ਇੱਦਾਂ ਹੀ ਮਾਂ ਦਾ ਜਿਹੜਾ ਚਿਹਰਾ ਅੱਜ ਉਤਰਿਆ ਹੋਇਆ, ਇੱਦਾਂ ਹੀ ਇਹਦਾ ਸੀ ਮਾਂ ਦਾ। ਅੱਛਾ, ਹੱਥ ਕੰਮ ਨਹੀਂ ਕਰਦਾ, ਤੁਸੀਂ ਸਾਂਭ ਸੰਭਾਲ ਕਰਦੇ ਹੋ? ਚਲੋ ਬਾਬੇ ਅੱਗੇ ਅਰਦਾਸ ਕਰਦੇ ਹਾਂ ਜੀ, ਅਸੀਂ ਤੁਸੀਂ ਵੀ ਜ਼ਰੂਰ ਕਰਿਓ ਕੁਲਵੀਰ ਭੈਣ ਵਾਸਤੇ ਵੀ ਆਪਣੇ ਜੋਗੀ ਹੋ ਜਾਵੇ ਭੈਣ। ਹਾਂਜੀ, ਮਸ਼ੀਨ ਚ ਵੱਡਾ ਗਿਆ ਸੀ, ਇਹ ਵੀ ਨਾ ਹੋਇਆ ਵਰਗਾ, ਬਸ ਕਰਨਾ ਕਰ ਨਹੀਂ ਸਕਦੀ। ਤੁਸੀਂ ਠੀਕ ਹੋਏ ਨਾ ਕੁਲਵੀਰ ਭੈਣੇ? ਹੈ ਭੈਣੇ ਕੁਲਵੀਰ ਭੈਣ, ਠੀਕ ਹੋਣਾ ਚਾਹੁੰਦੀ ਆ ਤੂੰ? ਦਵਾਈ ਦਵਾ ਦਈਏ ਤੈਨੂੰ ਅਸੀਂ, ਦਵਾਈ ਲੈਣੀ ਆ ਤੂੰ? ਜੇ ਦਵਾਈ ਲੈ ਦਈਏ ਫਿਰ ਤੂੰ ਠੀਕ ਹੋ ਜਾਏਗੀ ਪੱਕਾ? ਚੱਲ ਫਿਰ ਐਂ ਬੋਲੇ ਸੋਨ ਹਾਲ ਕਹਿ ਦੇ ਉੱਚੀ ਦੇ, ਵਾਹਿਗੁਰੂ ਕਹਿ ਦੇ, ਚੱਲ ਵਾਹਿਗੁਰੂ ਕਹਿ ਦੇ, ਵਾਹਿਗੁਰੂ ਤੁਹਾਨੂੰ ਕਿੰਨੇ ਟਾਈਮ ਤੋਂ ਹੋ ਜਾਣੂ ਵੀਰੇ, ਕੀ ਕੰਮ ਕਰਦੇ ਤੁਸੀਂ? ਅਤੇ ਜੇ ਵੀਰੇ ਤੂੰ ਠੀਕ ਹੋ ਗਿਆ ਫਿਰ ਤੂੰ ਸਾਡੇ ਕੋਲ ਇੱਥੇ ਆ ਕੇ ਸੇਵਾ ਕਰਾ ਕੇ ਜਾਏਗਾ ਇੱਕ ਮਹੀਨਾ? ਮਤਲਬ ਕਿਰਪਾ ਕਰਕੇ ਸੱਚੇ ਪਾਤਸ਼ਾਹ ਕਿਰਪਾ ਬਾਈ ਵਾਹਿਗੁਰੂ ਦੇ ਘਰ ਆ ਕੇ ਸੇਵਾ ਕਰਾ ਕੇ ਜਾਏਗਾ। ਕੀ ਨਾਮ ਬਾਈ ਦਾ? ਲਖਵੀਰ ਸਿੰਘ। ਪਿੰਡ ਕਿਹੜਾ? ਅਟਾਲਾ ਪਿੰਡ। ਅਟਾਲਾ, ਅਟਾਲਾ ਆਉਣਾ, ਠੀਕ ਹੋ ਜਾਣਾ ਤੁਸੀਂ। ਹਾਂਜੀ ਭੈਣ, ਸਤਿ ਸ਼੍ਰੀ ਅਕਾਲ। ਤੁਸੀਂ ਹਾਂਜੀ ਮਾਤਾ, ਕਿਵੇਂ ਪੋਤਾ ਠੀਕ ਆ? ਹੁਣ ਕਿਵੇਂ ਆ?
हां जी माता जी किवें बेटा थोड़ा मारदा कुटदा तो नहीं हुण महीने च दो बार ही कीती मार कुट के ज्यादा नहीं करी अगे रोज करदा ही हां भाई नब्बू तू किवें ठीक है बह जा फिर जमा ठीक है हाँ जी ठीक है हाँ जी भैन माता ठीक है कि ना दवाई चलती है हाँ जी तुसी किवें हो हाँ भैन ठीक है तू की नाम तेरा कुलवीर कुरे जमा ठीक हो ना तू ठीक है ब्याह तो सदी मैनू मैं आऊंगा तेरे ब्याह ते हाँ भाई कुड़िए तू तगड़ी है ठीक है जी चलो बाबा मेहर कर जी हाँ जी भैने सत श्रीकाल पहली बार आए हो ठीक है भैने जन ये बचपन तो इदा लोग तू ठीक है ना इन्ने टाइम तो भैने पढ़न लगना फिर तू पक्का समराला मैं भी तेरा बड़ा भाई है दवाई चलती हां जी भैने किवें तारा हुण तां पाकिस्तान भी जाया तारा खुल गया पाकिस्तान हां जी भैने किवें माता बेटा थोड़ा ठीक है हां जी बापू हां जी किवें भैन किवें ठीक है हां भाई कुड़िए ठीक है ठीक है जिदने लैके आए थे ना जी गड्डी च पई सी भैन गड्डी चो उतरी एडिया जटावा सिर च बनिया एडे नौ जाने के ना नहाँ सी ना आखे लग रही थी गड्डी चो भी नहीं सुतरी इन्हों को इन्होंने बहुत जोर लाया थे महाराज ने कृपा करी है अज भैन पिछले तीन कु महीने हो गए तो यार गैप ना पाया करो भाई बन के तकड़ी हूं तू ये बच्ची भी जिदन पहले दिन आई सी जी जाने के अंदर नहीं सी एंटर होंगे अज कि भैने हूँ देखो कि फर्क है इस बच्ची का हाँ जी भैने माता सत श्रीकाल कि हूँ हाँ भी काका ठीक है काम कुम करता हूं ना करया कर काम आखिर लगे कर घरे सत श्रीकाल बापू किवें ठीक हो किवें हो की कहते डॉक्टर ठीक है कोई ना मैं गल कर हाँ जी माता सत श्रीकाल किवें हूँ कुड़ी पहली बारी आए महाराज कह देंगे कृपा देखो साड़ी जी इधर बैठे रविंदर कौर ये बच्ची साड़ी इन्नी ज़्यादा दिमागी प्रॉब्लम सी ये कई दिन हस्पताल दाखिल रखना पड़ा हूँ महाराज कृपा ना पढ़ाई लिखाई भी वधिया कर दी कि क्लास चो की पुत ग्यारहवीं च होगी साड़ी रविंदर कौर महाराज कृपा ना बिल्कुल ठीक है रविंदर हाँ बेबे किवें हो तुसीं इत्थे कुड़ी अंदर आ चलो महाराज कृपा करे रोटी रख लेके आई नी भैन किन्ना पढ़ी हुई भी प्लस टू पास सी जी डिप्रैशन चले गई घर ही पई रही थी ना दवाई रोटी ना कोई काम कार आपकी सामभ संभाल भी नहीं करती हूँ ठीक है फिर बाबे की बहुत मेहर हुई तो हाँ जी भी तुम कि पहली बार आए ठीक मरीज लैके उधर बैठे पूरे बैठे ये मरीज लैके कितों लैके आए ठीक है मेरे वीरे इहदा की नाम बाई दा कुलदीप सिंह किवें आ भाई जमा ठीक हो चुके दवाई ना बंद करो ना मैं दूजी बंद कर दो ये दवाई चला दो पांच साल चले दस साल चले दवाई असं दवावे ठीक हो जाऊगा दवाई बंद ना करो ठीक है भाई ठीक कुलदीप सिंह
ਹਾਂ ਬਾਪੂ ਠੀਕ ਹੋ ਕਿਵੇਂ ਜਵਾਨ ਠੀਕ ਹੈ ਅੱਗੇ ਨਾਲੋਂ ਬਹੁਤ ਫਰਕ ਆ ਹਾਂਜੀ ਬਾਪੂ ਠੀਕ ਹੈ ਬਾਪੂ ਵਸਦਾ ਜੀ ਮਹਾਰਾਜ ਵਸਦਾ ਜੀ ਅਸੀਂ ਤਾਂ ਆਪ ਰੱਬ ਨੂੰ ਲੱਭਦੇ ਫਿਰਦੇ ਹਾਂ ਬਾਪੂ ਤੁਹਾਡੇ ਸਨ ਉਹ ਆਸਨ ਆਈ ਹਾਂਜੀ ਹਾਂਜੀ ਬਾਪਾ 100% ਕਰੂਗਾ ਜੀ ਹਾਂ ਬੇਬੇ ਕਿਵੇਂ ਹੋ ਠੀਕ ਆ ਹੁਣ ਅਗਲੀ ਵਾਰੀ ਨਾਲ ਲੈ ਕੇ ਆਉਣਾ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਹਾਂਜੀ ਭੈਣੇ ਸਤਿ ਸ਼੍ਰੀ ਅਕਾਲ ਠੀਕ ਹੋ ਹਾਂ ਭਾਈ ਉਹ ਕਿਵੇਂ ਹੁਣ ਤੂੰ ਬਹਿ ਕੇ ਪੈਰਾਂ ਭਾਰ ਚੋ ਲੈਣਾ ਮੱਝ ਹਾਂਜੀ ਬਸ ਠੀਕ ਆ ਇਹ ਬਾਈ ਨੇ ਆ ਕੇ ਮੈਨੂੰ ਕਿਹਾ ਸੀ ਕਹਿੰਦਾ ਬਾਈ ਜੀ ਮੈਂ ਪੈਰਾਂ ਭਾਰ ਬੈਠ ਕੇ ਮੱਝ ਨਹੀਂ ਚੋ ਸਕਦਾ ਡਿਪਰੈਸ਼ਨ ਚ ਲੈ ਗਿਆ ਸੀ ਬਾਈ ਡਿਪਰੈਸ਼ਨ ਜਾਣ ਦਾ ਕਾਰਨ ਭੰਗ ਖੜੀ ਆ ਸਾਡੇ ਪੰਜਾਬ ਚ ਏਦਾਂ ਹੀ ਮਣਾ ਮੂਹੀ ਖਾਲੀ ਥਾਵਾਂ ਚ ਖੇਤਾਂ ਚ ਬਾਈ ਨੇ ਆਪਣੇ ਆਲੇ ਦੁਆਲੇ ਖੇਤ ਦੇ ਵਿੱਚ ਅੱਗ ਲਾਈ ਪਰਾਲੀ ਨੂੰ ਜਿਹਦੇ ਪਿੱਛੇ ਪੂਰੇ ਪੰਜਾਬ ਚ ਹੁਣ ਅੱਗ ਮੱਚੀ ਪਈ ਆ ਪਰਾਲੀ ਪਿੱਛੇ ਕਿੰਨੇ ਸਾਲ ਪਹਿਲਾਂ ਦੀ ਗੱਲ ਆ ਬਾਈ 14 ਸਾਲ ਪਹਿਲਾਂ ਪਰਾਲੀ ਨੂੰ ਅੱਗ ਲਾਈ ਭੰਗ ਖੜੀ ਸੀ ਨਾਲ ਭੰਗ ਨੂੰ ਅੱਗ ਲੱਗ ਗਈ ਵਿੱਚ ਖੜਾ ਰਿਹਾ ਧੂੰਏ ਦੇ ਉਹ ਧੂੰਆਂ ਦਿਮਾਗ ਨੂੰ ਇੱਦਾਂ ਦਾ ਚੜਿਆ ਬਾਈ ਦਾ ਦਿਮਾਗ ਹੀ ਪਲਟਾਤਾ ਮੈਂਟਲੀ ਅਪਸੈਟ ਹੋ ਗਿਆ ਬਾਈ ਇੰਨੇ ਇਲਾਜ ਕਰਾਏ ਇੰਨੀਆਂ ਦਵਾਈਆਂ ਲਈਆਂ ਕਿਤੋਂ ਫਰਕ ਨਹੀਂ ਸੀ ਪੈਂਦਾ ਤੇ ਵੇਟ ਬਾਈ ਦਾ ਇੰਨਾ ਵੱਡਾ ਹੋ ਗਿਆ ਸੀਗਾ ਵੀ ਢਿੱਡ ਦਾ ਸਾਈਜ਼ ਯਾਨੀ ਕਿ ਜਿੰਨਾ ਹੁਣ ਵੇਟ ਹੈ ਤੂੰ ਟੁੱਗਣਾ ਸੀਗਾ ਪਰ ਬਾਬੇ ਦੀ ਮਿਹਰ ਨਾਲ ਦਵਾਈ ਵੀ ਫਿੱਟ ਬੈਠ ਗਈ ਹੁਣ ਘਰ ਦੇ ਸਾਰੇ ਕੰਮ ਕਰਦਾ ਬਾਈ ਮੱਝਾਂ ਮੁੱਝਾਂ ਚੋਣਾਂ ਸਾਰੀਆਂ ਕੰਮ ਖੇਤੀਬਾੜੀ ਦਾ ਸਾਰਾ ਕੰਮ ਕਰਦਾ ਬਾਈ ਕੀ ਨਾਮ ਬਾਈ ਦਾ ਤੀਰਥ ਸਿੰਘ ਇਹ ਅਵਤਾਰ ਸਿੰਘ ਇਹ ਟਾਈਮ ਸਕੂਟਰਾਂ ਦਾ ਕੰਮ ਕਰਦਾ ਸੀ ਵਧੀਆ ਕੰਮ ਕਾਰੀਗਰ ਸੀ ਡਿਪਰੈਸ਼ਨ ਚਲਿਆ ਗਿਆ ਆਪਦੇ ਵੀ ਸਾਰ ਛੱਡ ਗਏ ਸਹੁਰਾ ਸਾਹਿਬ ਹੁਣ ਦਵਾਈ ਦਵਾਉਂਦੇ ਵਿਚਾਰੇ ਇਹੀ ਲੈ ਕੇ ਆਉਂਦੇ ਨੇ ਕਿਉਂਕਿ ਧੀ ਦਿੱਤੀ ਆ ਜਿਹਨੇ ਧੀ ਦਿੱਤੀ ਆ ਉਹਨੇ ਜਵਾਈ ਦਾ ਇਲਾਜ ਵੀ ਕਰਾਉਣਾ ਪਿਓ ਭਰਾ ਭੈਣਾਂ ਸਭ ਛੱਡ ਕੇ ਭੱਜ ਗਏ ਆ ਕਿਉਂਕਿ ਜਦੋਂ ਕਹਿੰਦੇ ਮਾੜਾ ਸਮਾਂ ਆਉਂਦਾ ਸਭ ਤੋਂ ਪਹਿਲਾਂ ਜਦੋਂ ਸਮੁੰਦਰ ਦੇ ਵਿੱਚ ਜਹਾਜ਼ ਡੁੱਬਣ ਲੱਗਦਾ ਨਾ ਜੀ ਕਹਿੰਦੇ ਸਭ ਤੋਂ ਪਹਿਲਾਂ ਚੂਹੇ ਛਾਲਾਂ ਮਾਰ ਦਿੰਦੇ ਵਿੱਚੋਂ ਕਿਉਂਕਿ ਚੂਹੇ ਨੂੰ ਪਤਾ ਹੁੰਦਾ ਵੀ ਖੁੱਡ ਕਿੱਡੀ ਆ ਤੇ ਇਹਨੇ ਕਿੰਨੇ ਘੰਟੇ ਡੁੱਬ ਜਾਣਾ ਇਹ ਹਾਲਾਤ ਆ ਸਾਡੇ ਪੰਜਾਬ ਦੇ ਸਾਡੇ ਆਪਦੇ ਹੀ ਸਭ ਤੋਂ ਪਹਿਲਾਂ ਸਾਨੂੰ ਛੱਡ ਕੇ ਭੱਜਦੇ ਆ ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਇਹ ਮੰਗੂ ਹੁਣ ਕੋਈ ਸਾਥੋਂ ਤੇ ਇੱਦਾਂ ਨੇ ਹਾਂ ਬਾਪੂ ਜੀ ਕਿਵੇਂ ਪੁੱਤ ਤੁਹਾਡਾ ਹਾਂ ਬਾਈ ਕਿਵੇਂ ਆ ਕਿਵੇਂ ਜੀ ਠੀਕ ਆ ਬਾਈ ਹਾਂ ਬਾਈ ਠੀਕ ਹੋ ਬਾਈ ਕੀ ਹਾਲ ਨੇ ਤੇਰੇ ਠੀਕ ਆ ਗੋਪਾਲ ਇਹ ਬਾਈ ਕਿਸੇ ਟਾਈਮ ਜੀ ਡਰਾਈਵਰ ਸੀ ਵਧੀਆ ਗੱਡੀ ਚਲਾਉਂਦਾ ਸੀ ਇੱਦਾਂ ਦੇ ਹਾਲਾਤ ਪੈਦਾ ਹੋਏ ਕਿੰਨੇ ਸਾਲ ਹੋ ਗਏ ਸੀ ਤੁਹਾਨੂੰ 7.5 ਸਾਲ ਹੋ ਗਏ ਤੇ ਹੁਣ ਕਿਵੇਂ ਹੁਣ ਕਰਦਾ ਕੰਮ ਕਰ ਘਰ ਦੇ ਵੀਰਪਾਲ ਕੌਰ ਘਰ ਦੇ ਵਿੱਚ ਨਾ ਇਹਨਾਂ ਦੀ ਵਾਈਫ ਆ ਨਾ ਕੋਈ ਭੈਣ ਆ ਨਾ ਕੋਈ ਭਰਾ ਇਕੱਲੀ ਧੀ ਹੋਈ ਸੀ ਤੇ ਇਹ ਵੀ ਵਿਚਾਰੀ ਡਿਪਰੈਸ਼ਨ ਦੇ ਵਿੱਚ ਚਲੀ ਗਈ ਹੁਣ ਇਸ ਟਾਈਮ ਸਰਾਭੇ ਪਿੰਡ ਆਸ਼ਰਮ ਬਣਿਆ ਹੋਇਆ ਗੁਰੂ ਅਮਰਦਾਸ ਮਹਾਰਾਜ ਜੀ ਦੇ ਨਾਂ ਦੇ ਆਸ਼ਰਮ ਉੱਥੇ ਰਹਿੰਦੀ ਹੈ ਵਿਚਾਰੀ ਮੈਂਟਲੀ ਠੀਕ ਨਹੀਂ ਦਿਮਾਗੀ ਇਲਾਜ ਇੱਥੋਂ ਚੱਲਦਾ ਅੱਗੇ ਨਾਲੋਂ ਫਰਕ ਆ ਜਿਉਂਦੀ ਰਹੇ ਸਾਡੀ ਉਹ ਭੈਣ ਪਿੱਛੇ ਬੈਠੀ ਆ ਜਿਹੜੀ ਇਹਦੀ ਜ਼ਿੰਮੇਵਾਰੀ ਚੱਕਦੀ ਆ ਉਹਦਾ ਆਪਦੇ ਘਰੋਂ ਬਾਪੂ ਧਰ ਉਹਨਾਂ ਦਾ ਜਿਹੜਾ ਪਤੀ ਆ ਉਹ ਵੀ ਡਿਪਰੈਸ਼ਨ 'ਚ ਆ ਗ੍ਰੰਥੀ ਸਿੰਘ ਨੇ ਗੁਰਦੁਆਰਾ ਸਾਹਿਬ ਦੇ ਵਿੱਚ ਪਰ ਹਾਲਾਤ ਮੈਂਟਲੀ ਇੰਨੇ ਜ਼ਿਆਦਾ ਬਸਟ ਹੋ ਜਾਂਦੇ ਨੇ ਅਤੇ ਉਹਨਾਂ ਨੂੰ ਗੁਰੂ ਘਰ ਦੀ ਜਿਹੜੀ ਸੇਵਾ ਉਹ ਵੀ ਬੰਦ ਹੋ ਜਾਂਦੀ ਉਹਨਾਂ ਦੀ ਕਿਉਂਕਿ ਹਾਲਾਤ ਠੀਕ ਨਹੀਂ ਕਿਤੇ ਬੇਅਦਬੀ ਨਾ ਹੋ ਜਾਵੇ ਇਸ ਗੱਲ ਦੇ ਡਰੋਂ ਉਹਨਾਂ ਦੀ ਜਿਹੜੀ ਸੇਵਾ ਬੰਦ ਕਰਨੀ ਪੈਂਦੀ ਆ ਗ੍ਰੰਥੀ ਸਿੰਘ ਨਾਲ ਇਹ ਹਾਲਾਤ ਪੈਦਾ ਹੋ ਜਾਂਦੇ ਨੇ ਕਈ ਸਾਲਾਂ ਤੋਂ ਬਿਮਾਰੀ ਨਾਲ ਜੂਝ ਰਹੇ ਨੇ ਪਰ ਹੁਣ ਅੱਗੇ ਨਾਲੋਂ ਦਵਾਈ ਚੱਲਦੀ ਹੈ ਮਹਾਰਾਜ ਦੀ ਕਿਰਪਾ ਵੀਰਪਾਲ 'ਤੇ ਵੀ ਬਾਪੂ ਜੀ 'ਤੇ ਵੀ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ ਵਾਹਿਗੁਰੂ ਜੀ ਕਾ ਖਾਲਸਾ ਬਾਪ ਰੋਣਾ ਨਹੀਂ ਸਭ ਠੀਕ ਹੋ ਜਾਣਾ ਸਭ ਠੀਕ ਹੋ ਜਾਣਾ ਦਾਤਾ ਬੈਠਾ ਉੱਤੇ ਗੁਰੂ ਨਾਨਕ ਪਾਤਸ਼ਾਹ ਜੀ ਬੈਠੇ ਨੇ ਉੱਪਰ ਦਿਖਾਉਂਦੇ ਹਾਂ ਪੁੱਤ ਦਿਖਾਉਂਦੇ ਹਾਂ ਵੀਰਪਾਲ ਹਾਂ ਬਾਈ ਕਿਵੇਂ ਹੁਣ ਠੀਕ ਆ ਕਿਵੇਂ ਆ ਜੀ ਹੁਣ 10% ਠੀਕ ਆ ਕਿ 100% ਠੀਕ ਹੋ ਜਾਣਾ ਜੀ ਬਾਬੇ ਦੀ ਕਿਰਪਾ ਕਰਨੀ ਹੈ ਹਾਂਜੀ ਭੈਣੇ ਸਤਿ ਸ਼੍ਰੀ ਅਕਾਲ ਜੀ ਹਾਂਜੀ ਸਤਿ ਸ਼੍ਰੀ ਅਕਾਲ ਬਾਈ ਜੀ ਹਾਂਜੀ ਕਿਵੇਂ ਜਵਾਨ ਠੀਕ ਆ ਅੱਗੇ ਆਉਂਦੀ ਯਾਨੀ ਕਿ ਜੇ ਗੱਲਾਂ ਕਰੀਏ ਤੇ ਜੇ ਤੁਹਾਨੂੰ ਦੱਸਣ 'ਤੇ ਆਈਏ ਤਾਂ ਕਈ ਦਿਨ ਨਿਕਲ ਜਾਣੇ ਇਹਨਾਂ ਦੀਆਂ ਤਕਲੀਫਾਂ ਇਹਨਾਂ ਦੇ ਦੁੱਖ ਇਹਨਾਂ ਦੀਆਂ ਦਾਸਤਾਵਾਂ ਬੜੀਆਂ ਦੁੱਖ ਭਰੀਆਂ ਵਾ ਇਹ ਵਰਿੰਦਰਪਾਲ ਆ ਇਸ ਮਾਂ ਦਾ ਪੁੱਤ ਆ ਮਾਂ ਕਈ ਸਾਲਾਂ ਤੋਂ ਮੈਂਟਲੀ ਅਪਸੈਟ ਪੁੱਤ ਨਾਲ ਜੂਝ ਰਹੀ ਆ ਕੁੱਟਦਾ ਮਾਰਦਾ ਸੀ ਗੁੱਸਾ ਬਹੁਤ ਆਉਂਦਾ ਸੀ ਕੋਠੇ ਤੋਂ 3ਜੀ ਮੰਜ਼ਿਲ ਤੋਂ ਛਾਲ ਮਾਰਤੀ 2 ਥਾਵਾਂ 3 ਥਾਵਾਂ ਤੋਂ ਲੱਤ ਟੁੱਟ ਗਈ ਪਰ ਮਾਂ ਨੇ ਆਪਣੇ ਪੁੱਤ ਦਾ ਸਾਥ ਨਹੀਂ ਛੱਡਿਆ ਲੱਗੀ ਹੋਈ ਆ ਰਾਤ ਚੱਜ ਪਰ ਹੁਣ ਅੱਗੇ ਨਾਲੋਂ ਬਹੁਤ ਠੀਕ ਆ ਵਾਹਿਗੁਰੂ ਦੀ ਕਿਰਪਾ ਵਾ ਬਾਬੇ ਦੀ
ਇਸ ਕਰਕੇ ਡਾਕਟਰ ਨੂੰ ਦਿਖਾ ਕੇ ਆਇਆ ਅਮਨ ਸਿੰਘ ਕੋਈ ਨਾ ਏਦਾਂ ਹੀ ਇਹ ਵੀਰ ਬੈਠਾ ਇਹਦੀ ਮਦਰ ਆ ਮੱਦੋ ਕੇ ਪਿੰਡ ਤੋਂ ਆਉਂਦਾ ਵੀਰ ਮੈਂਟਲੀ ਅਪਸੈਟ ਸੀ ਮਾਂ ਨਾ ਤਾਂ ਰੋਟੀ ਰਾਹੁਣ ਦਾ ਕੋਈ ਨਾ ਖਾਣ ਪੀਣ ਦਾ ਕੋਈ ਆਪ ਨੂੰ ਸ਼ੁੱਧ ਬੋਧ ਸੀ ਆਪ ਹੀ ਆਪਣੀ ਮਾਂ ਨੂੰ ਸੰਭਾਲਦਾ ਸੀ ਹੁਣ ਕਿਵੇਂ ਵੀਰ ਠੀਕ ਹੈ ਮਾਤਾ ਤੂੰ ਮੂੰਹ ਬੰਨੀ ਬੈਠਾ ਕਿਵੇਂ ਸੱਟ ਲੱਗ ਗਈ ਇੱਥੇ ਡਿੱਗ ਪਿਆ ਚਾਚੇ ਨੇ ਕੁੱਟਤਾ ਜ਼ਮੀਨਾਂ ਦੇ ਪਿੱਛੇ ਚੱਕਰ ਪਿਆ ਹੋਇਆ ਮਾਂ ਵਿਚਾਰੇ ਜੀ ਪਹਿਲਾਂ ਹੀ ਬਿਮਾਰ ਆ ਚਾਚੇ ਤਾਂ ਇਹ ਹਜੇ ਵੀ ਨਹੀਂ ਹਟਦੇ ਕੁੱਟੀ ਮਾਰੀ ਜਾਂਦੇ ਨੇ ਇੱਦਾਂ ਹੀ ਬਾਪੂ ਆਪਣੀ ਧਰਮ ਪਤਨੀ ਨੂੰ ਲੈ ਕੇ ਆਉਂਦੇ ਨੇ ਬੜਾ ਦੁੱਖਾਂ ਦਾ ਪਹਾੜ ਟੁੱਟਿਆ ਇਸ ਪਰਿਵਾਰ ਦੇ ਉੱਪਰ ਵੀ ਜਿਹੜਾ ਪੁੱਤ ਸੀ ਉਹ ਵੀ ਚਲਿਆ ਗਿਆ ਨੂੰਹ ਵੀ ਚਲੇ ਗਈ ਪੋਤੀਆਂ ਤਿੰਨ ਬਾਪੂ ਦੀਆਂ ਨਿੱਕੀਆਂ ਨਿੱਕੀਆਂ ਉਹਨਾਂ ਨੂੰ ਵੀ ਪਾਲਦੇ ਆ ਅਤੇ ਆਪਣੀ ਵਾਈਫ ਨੂੰ ਵੀ ਇਲਾਜ ਲਈ ਲੈ ਕੇ ਆਉਂਦੇ ਨੇ ਅਤੇ ਮਹਾਰਾਜ ਦੀ ਕਿਰਪਾ ਨਾਲ ਜਿੰਨੀ ਕੁ ਸਭ ਤੋਂ ਮਦਦ ਹੁੰਦੀ ਅਸੀਂ ਵੀ ਕਰਦੇ ਹਾਂ ਮਾਤਾ ਦਾ ਟ੍ਰੀਟਮੈਂਟ ਵੀ ਚੱਲਦਾ ਬਾਪੂ ਕਿਵੇਂ ਆਉਣਾ ਕਿਹਨਾਂ ਨੂੰ ਮਾਤਾ ਫਰਕ ਆ ਜੀ ਮਹਾਰਾਜ ਸੱਚੇ ਪਾਤਸ਼ਾਹ ਮਿਹਰ ਕਰਨ ਹਾਂਜੀ ਸਤਿ ਸ਼੍ਰੀ ਅਕਾਲ ਜੀ ਹਾਂ ਵੀਰੇ ਕਿਵੇਂ ਆ ਠੀਕ ਆ ਕੀ ਹਾਲ ਨੇ ਕੀ ਨਾਂ ਜੀ ਇਹਦਾ ਵਿਭੋਰ ਕਿੱਦਾਂ ਇਹ ਰੱਬ ਦੇ ਰੂਪ ਆ ਜੀ ਦਰਸ਼ਨ ਕਰ ਲਓ ਇਹ ਰੱਬ ਆ ਜੀ ਅਸਲ 'ਚ ਇਹ ਗੁਰੂ ਨਾਨਕ ਪਾਤਸ਼ਾਹ ਜੀ ਦੇ ਰੂਪ ਨੇ ਜੀ ਇਹ ਬੰਦੇ ਜਿਨ੍ਹਾਂ ਦਾ ਦੁਨੀਆਦਾਰੀ ਦੇ ਵਿੱਚ ਨਾ ਤਾਂ ਝੂਠ ਨਾ ਪ੍ਰੇਮ ਨਾ ਧੋਖੇਬਾਜ਼ੀ ਨਾਲ ਕੋਈ ਰਿਸ਼ਤਾ ਨਹੀਂ ਹੈਗਾ ਹਾਂਜੀ ਬਾਪੂ ਕਿਵੇਂ ਹੁਣ ਕੁੜੀ ਹੁਣ ਭਾਈ ਠੀਕ ਆ ਕੁੜੀਏ ਇਹ ਵੀ ਬਹੁਤ ਮਾੜੇ ਹਾਲਾਤ 'ਚ ਆਈ ਸੀ ਕੁੜੀ ਸਾਡੇ ਕੋਲ ਪਰ ਹੁਣ ਬਾਬੇ ਦੀ ਮਿਹਰ ਆ ਜੀ ਬਿਲਕੁਲ ਠੀਕ ਆ ਇੱਕ ਹੋਰ ਤੁਹਾਨੂੰ ਵੀਰ ਮਿਲਾਉਂਦੇ ਹਾਂ ਜੀ ਆਹ ਵੀਰ ਬੈਠਾ ਸਾਡਾ ਭਾਈ ਸਤਿ ਸ਼੍ਰੀ ਅਕਾਲ ਕਿਵੇਂ ਆ ਹਾਂਜੀ ਭੈਣੇ ਕਿਵੇਂ ਹੁਣ ਜਿੱਦਣ ਤੁਸੀਂ ਪਹਿਲੇ ਦਿਨ ਲੈ ਕੇ ਆਏ ਸੀ ਹਾਲਾਤ ਕੀ ਸੀ ਜਾਣੀ ਕਿ ਭੈਣ ਇੱਦਾਂ ਡਰਦੀ ਸੀ ਕੁੱਟਦਾ ਮਾਰਦਾ ਵਾ ਲੁਕਦੇ ਫਿਰਦੇ ਸੀ ਉੱਥੋਂ ਅਤੇ ਅੱਜ ਇਹ ਵੀਰ ਤੁਹਾਡੇ ਸਾਹਮਣੇ ਖੜਾ ਵੀਰ ਕਿਵੇਂ ਆ ਹੁਣ ਮੈਂ ਬਹੁਤ ਠੀਕ ਹਾਂ ਵੀਰ ਜੀ ਤੁਹਾਡੇ ਕੋਲ ਆ ਕੇ ਇੰਨਾ ਵੀਰ ਜੀ ਠੀਕ ਆ ਵੀ ਮੈਨੂੰ ਤਾਂ ਸਾਰੇ ਪਾਸੇ ਦੇ ਜਵਾਬ ਮਿਲੇ ਮੈਨੂੰ ਆਰਾਮ ਤੁਹਾਡੇ ਕੋਲ ਆ ਕੇ ਹੋਣਾ ਸੀ ਡਾਕਟਰਾਂ ਨੇ ਤਾਂ ਕਿਹਾ ਹੋਇਆ ਤਾਂ ਵੀ ਇਹ ਠੀਕ ਕਿਉਂਕਿ ਡੈਡ ਹੈ ਹਾਂਜੀ ਹੁਣ ਜਦ ਤੋਂ ਤੁਹਾਡੇ ਕੋਲ ਮੈਂ ਹੀ ਮੈਂ ਘਰ ਤੋਂ ਵੀ ਖੁਸ਼ ਹਾਂ ਵੀ ਮੈਨੂੰ ਤੁਹਾਨੂੰ ਦੱਸਿਆ ਜੀ ਸਾਰੀ ਮੈਨੂੰ ਪੁੱਕ ਕੇ ਇੱਥੇ ਸਾਰੇ ਸੰਗਲ ਪਾਏ ਹੁੰਦੇ ਅਤੇ ਮੇਰੀਆਂ ਲੱਤਾਂ ਵਾ ਹਾਂ ਜੀ ਮੈਨੂੰ ਬੰਨ ਕੇ ਕਰੰਟ ਲਾ ਕੇ ਰੱਖ ਦਿਓ ਮੈਂ ਇੰਨਾ ਖੁਸ਼ ਹਾਂ ਜੀ ਬਹੁਤ ਖੁਸ਼ ਹੈ ਜੀ ਮੇਰੇ ਬੱਚੇ ਵੀ ਖੁਸ਼ ਹੈ ਮੈਨੂੰ ਹੁਣ ਬਾਹਰ ਕੱਢ ਬਾਹਰ ਵੀ ਛੱਡਦੇ ਆ ਪੈਸੇ ਵੀ ਦਿੰਦੇ ਆ ਜੀ ਹੁਣ ਪਹਿਲਾਂ ਮੇਰੀ ਇੰਨੀ ਮੁਸੀਬਤ ਮਾੜੀ ਹੋਈ ਪਈ ਸੀ ਕੰਮ ਕਰਨ ਨੂੰ ਵੀ ਜੀ ਕਰਦਾ ਕੰਮ ਕਰਨ ਨੂੰ ਮੇਰਾ ਜੀ ਕਰਦਾ ਜੀ ਹੁਣ ਕਾਰੀਗਰ ਕਰਾਂ ਤੂੰ ਕੀ ਕੰਮ ਕਰਦਾ ਜੀ ਪਹਿਲਾਂ ਕੀ ਨਾਂ ਬਾਈ ਦਾ ਗੁਰਸ਼ਰਨ ਸਿੰਘ ਨੂੰ ਤੁਹਾਡੀਆਂ ਦੁਆਵਾਂ ਅਤੇ ਅਰਦਾਸਾਂ ਨੇ ਠੀਕ ਕੀਤਾ ਗੁਰਸ਼ਰਨ ਸਿੰਘ ਨੂੰ ਤੁਹਾਡੀਆਂ ਦੁਆਵਾਂ ਅਤੇ ਅਰਦਾਸਾਂ ਕਰਕੇ ਗੁਰੂ ਨਾਨਕ ਪਾਤਸ਼ਾਹ ਨੇ ਮਿਹਰ ਕੀਤੀ ਹੈ ਠੀਕ ਕੀਤਾ ਇੱਦਾਂ ਹੀ ਤੁਸੀਂ ਕਿਸੇ ਹੋਰ ਲਈ ਵੀ ਦੁਆ ਕਰ ਸਕਦੇ ਹੋ ਕਿਸੇ ਹੋਰ ਲਈ ਵੀ ਅਰਦਾਸ ਕਰ ਸਕਦੇ ਹੋ ਤੁਹਾਡੇ ਆਂਢ ਗੁਆਂਢ 'ਚ ਕੋਈ ਇੱਦਾਂ ਦਾ ਇਨਸਾਨ ਆ ਜਿਹੜਾ ਇੱਦਾਂ ਦੀਆਂ ਬਿਮਾਰੀਆਂ ਨਾਲ ਜੂਝ ਰਹੇ ਨੇ ਜਿਨ੍ਹਾਂ ਨੇ ਤੁਹਾਨੂੰ ਬੁਲਾਇਆ ਸੀ ਤਾਂ ਪਲੀਜ਼ ਜ਼ਰੂਰ ਉਹਨੂੰ ਇੱਥੇ ਤੱਕ ਪਹੁੰਚਦਾ ਕਰੋ ਆਪਾਂ ਉਹਦਾ ਇਲਾਜ ਸ਼ੁਰੂ ਕਰਾਈਏ ਜਿੱਦਣੇ ਵੀਰ ਆਏ ਸੀ ਪਹਿਲੀਆਂ ਪੁਰਾਣੀਆਂ ਵੀਡੀਓ ਖੋਲ ਕੇ ਦੇਖੋ ਜੀ ਕਿੱਦਾਂ ਦੇ ਹਾਲਾਤ ਸੀ ਅੱਜ ਤੋਂ ਕਰੀਬ 2 ਮਹੀਨੇ ਪਹਿਲਾਂ ਵੀਰ ਸਾਡੇ ਕੋਲ ਆਇਆ ਸੀ ਕਿੱਦਾਂ ਇਹਨੂੰ 5 ਬੰਦੇ ਲੈ ਕੇ ਆਏ ਸੀ ਫੜ ਕੇ ਕਿੱਦਾਂ ਇਹ ਭੈਣ ਆਪਣੇ ਹਸਬੈਂਡ ਤੋਂ ਆਪਣੇ ਪਤੀ ਤੋਂ ਐਂ ਡਰਦੀ ਸੀ ਜਿੱਦਾਂ ਵੀ ਖਨੀ ਉਹ ਇਹਨੂੰ ਮਾਰ ਹੀ ਦੇਊਗਾ ਪਰ ਅੱਜ ਉਹੀ ਵੀਰ ਹੱਥ ਜੋੜੀ ਖੜਾ ਅੱਜ ਉਹੀ ਵੀਰ ਆਪਣੀਆਂ ਚੰਗਿਆਈਆਂ ਬਾਰੇ ਦੱਸ ਰਿਹਾ ਜਿੱਦਾਂ ਇੱਕ ਪਰਿਵਾਰ ਤੁਹਾਨੂੰ ਹੋਰ ਬੁਲਾਉਂਦੇ ਹਾਂ ਪਰਿਵਾਰ ਦੇ ਵਿੱਚ ਕਿੰਨੀਆਂ ਕੁ ਤਕਲੀਫਾਂ ਹੁੰਦੀਆਂ ਕਿੰਨੀਆਂ ਕੁ ਦੁੱਖ ਹੁੰਦੇ ਉਹ ਤੁਹਾਨੂੰ ਸੁਣਾਉਂਦੇ ਹਾਂ ਇਹ ਵੀਰ ਤੁਹਾਡੇ ਸਾਹਮਣੇ ਬੈਠਾ ਇਹ ਵੀਰ ਦੇ ਜਿਹੜੇ ਹਾਲਾਤ ਤੁਸੀਂ ਦੇਖਦੇ ਹੋ ਸੇਮ ਹਾਲਾਤ ਉਹੀ ਉਸ ਵੀਰ ਦੇ ਸੀ ਗੁਰਸ਼ਰਨ ਸਿੰਘ ਦੇ ਇੱਦਾਂ ਦੇ ਹਾਲਾਤ 'ਚ ਆਇਆ ਸੀ ਵੀਰ ਅੱਜ ਜਦੋਂ ਆਇਆ ਇਹ ਭੈਣ ਵਿਚਾਰੀ ਡਰਦੀ ਸੀ ਕਹਿੰਦੀ ਕਿਸੇ ਨੂੰ ਮਾਰੇ ਨਾ ਕਿਤੇ ਜਦੋਂ ਮੈਂ ਵੀਰ ਦਾ ਹੱਥ ਫੜਿਆ ਭੈਣ ਨੂੰ ਇਹੀ ਸੀ ਵੀ ਕਿਤੇ ਮਾਰੇ ਨਾ ਇਹਦੇ ਪਰ ਮਹਾਰਾਜ ਦੀ ਕਿਰਪਾ ਸੱਚੇ ਪਾਤਸ਼ਾਹ ਜੀ ਕਿਸੇ 'ਤੇ ਮਾਰਿਆ ਨਹੀਂ ਵੀਰ ਨੇ ਹਜੇ ਤੱਕ ਦਵਾਈ ਅੱਜ ਇਹਨੂੰ ਚਾਲੂ ਹੋ ਜਾਣੀ ਆ ਅਗਲੇ ਮਹੀਨੇ ਤੁਸੀਂ ਨੇ ਅੱਖਾਂ ਦੇ ਵਿੱਚ ਆਪਦੀਆਂ ਇਹਨੀ ਵੀਰ ਦੀ ਫੋਟੋ ਨੂੰ ਫਿੱਟ ਕਰ ਲਓ ਅਗਲੇ ਮਹੀਨੇ ਤੁਸੀਂ ਦੇਖਿਓ ਵੀਰ ਕਿੱਦਾਂ ਦੇ ਹਾਲਾਤ 'ਚ ਆਊਗਾ ਤੁਹਾਡੇ ਸਾਹਮਣੇ ਕੀ ਨਾਮ ਭੈਣ ਵੀਰ ਦਾ ਤਕਵੀਰ ਸਿੰਘ ਕੀ ਹੋਇਆ ਇਹਨੂੰ ਵੀਰ ਨੂੰ 2 ਮਹੀਨੇ ਹੋ ਗਏ ਇਹਨਾਂ ਨੇ ਮਾੜਾ ਜਿਹਾ ਕਿਸੇ ਮੁੰਡੇ ਨੇ ਦੂਆ ਹੀ ਪਾਇਆ ਭੰਗ ਜਿਹੜੀ ਹੁੰਦੀ ਹੈ ਉਹ ਨਹੀਂ ਪਤਾ ਨਹੀਂ ਕੀ ਹੋ ਗਿਆ ਇਹਨਾਂ ਨੂੰ ਪਲਾਤਾ ਕਿਸੇ ਨੇ ਹਾਂਜੀ ਸੌਂਦੇ ਨਹੀਂ ਹੈਗੇ ਸਾਰਾ ਤਾਂ ਉਦਾਂ ਨਹੀਂ ਕੋਈ ਵੀ ਨਸ਼ਾ ਪੱਤਾ ਕ
ਹੈ।
ਇਹ ਬਾਈ ਹੁਣਾਂ ਨੇ ਇਹਨਾਂ ਨੂੰ ਕਿੱਦਾਂ ਮਿਲੇ ਇੱਕ ਪਿੰਡ 'ਚ ਇਹਨਾਂ ਦੇ ਪਿੰਡ ਚਲੇ ਗਏ ਮੈਂਟਲੀ ਅਪਸੈਟ ਸੀ ਨਾ ਵੀਰੇ ਕੀ ਗੱਲ ਹੋਈ ਕਿਵੇਂ ਮਿਲੇ ਤੁਹਾਨੂੰ ਅਸੀਂ ਵਿਸ਼ਕਰਮਾ ਵਾਲੇ ਬਣਾ ਰਹੇ ਸੀਗੇ ਜੀ ਸਮਰਾਲੇ ਨੂੰ ਅੱਛਾ ਜੀ ਸਮਰਾਲਾ ਜੀ ਸਾਡਾ ਨਹੀਂ ਹਾਂਜੀ ਉੱਥੇ ਕਿਤੇ ਬੱਸ ਮੂਹਰੇ ਖੜਾ ਸੀਗਾ ਜੀ ਇਹ ਉਹ ਵਿਚਾਰਨੇ ਸਾਈਡ 'ਚ ਇਹਨੇ ਬੱਸ ਕੱਢ ਲਈ ਫਿਰ ਅਸੀਂ ਇਹਨੂੰ ਪੁੱਛਿਆ ਸੀਗਾ ਵੀ ਤੈਨੂੰ ਦਵਾਈ ਦਵਾ ਦੀ ਹੈ ਵੀਰ ਇਹ ਕਹਿੰਦਾ ਦਵਾ ਦਿਓ ਜੀ ਕਹਿੰਦੇ ਜੀ ਕੇ ਆਵਾਂਗੇ ਠੀਕ ਆ ਬੰਦਾ ਫਿਰ ਇਹਨੂੰ ਅਸੀਂ ਕੀ ਕੀਤਾ ਐਡਰੈਸ ਪੁੱਛਿਆ ਸੀਗਾ ਕਿੱਥੇ ਦਾ ਕਹਿੰਦਾ ਜੀ ਮੈਂ ਮਾਛੋਵਾੜੇ ਸ਼ਹਿਰ ਦਾ ਇਹ ਕਹਿੰਦਾ ਕੋਈ ਨੰਬਰ ਹੈਗਾ ਜੀ ਇਹ ਕਹਿੰਦਾ ਜੀ ਮੇਰੇ ਕੋਲ ਹੈਗਾ ਘਰਦਿਆਂ ਦਾ ਕਹਿੰਦਾ ਮੇਰਾ ਬੇਟੀ ਵੀ ਇੱਕ ਕਹਿੰਦੇ ਜੀ ਫਿਰ ਸਾਨੂੰ ਫੋਨ ਨੰਬਰ ਦਿੱਤਾ ਘਰਦਿਆਂ ਦਾ ਕਹਿੰਦਾ ਅਸੀਂ ਗੱਲ ਕੀਤੀ ਇਹ ਵਿਚਾਰੇ ਕਹਿੰਦੇ ਵੀ ਤੁਸੀਂ ਵੀ ਇੱਥੋਂ ਬੱਸ ਚੜ੍ਹ ਦਿਓ ਮਾਛੋਵਾੜ ਤੋਂ ਵੀ ਅਸੀਂ ਲੈ ਜਾਂਦੇ ਕੋਲ ਪਿੰਡ ਪੈਂਦਾ ਜੱਸੋਵਾਲ ਉੱਥੇ ਦੇ ਸੀਗਾ ਜੀ ਫਿਰ ਅੱਜ ਤੁਸੀਂ ਇਹਨਾਂ ਨੂੰ ਇੱਥੇ ਦਵਾਈ ਦਵਾਉਣ ਲਈ ਲੈ ਕੇ ਆਏ ਤੁਸੀਂ ਸਾਡੇ ਨਾਲ ਜੁੜੇ ਹੋਏ ਸੀਗੇ ਅਸੀਂ ਸਾਧਰੇ ਚੱਕੇ ਸੀ ਜਾ ਕੇ ਫਿਰ ਅੱਜ ਸਾਧਰੇ ਹੈਗਾ 20 ਕਿਲੋਮੀਟਰ ਦਾ ਉੱਥੇ ਲੈ ਕੇ ਆਏ ਹਾਂਜੀ ਸਾਧਰੇ ਜਾ ਕੇ ਸੁਖਵੀਰ ਇਹ ਸੁਖਵੀਰ ਸਿੰਘ ਵੀਰ ਦੇ ਹਾਲਾਤਾਂ ਤੋਂ ਤੁਸੀਂ ਅੰਦਾਜ਼ਾ ਲਾ ਸਕਦੇ ਹੋ ਪੜ੍ਹਿਆ ਲਿਖਿਆ ਹਾਂਜੀ ਵੀਰੇ ਕਿਵੇਂ ਆ ਫਰਕ ਆ ਜੀ ਪਹਿਲਾਂ ਅੱਗੇ ਤੋਂ ਫਰਕ ਪੈ ਚੱਲਿਆ ਕਾਹਦੇ ਨਾਲ ਬਸ ਤੁਹਾਡਾ ਆਸਰਾ ਜੀ ਉਹ ਨਹੀਂ ਨਹੀਂ ਬਾਈ ਕੋਈ ਫਰਕ ਨਹੀਂ ਪਿਆ ਦਵਾਈ ਨਾ ਪਊ ਫਰਕ ਤੈਨੂੰ ਘਰ ਦਾ ਸਾਰਾ ਸਮਾਨ ਕੁਛ ਤੋੜਤਾ ਕੁਛ ਮਚਾਤਾ ਅੱਗ ਲਾਤੀ ਘਰ ਦੇ ਸਮਾਨ ਨੂੰ ਸਾਰੇ ਨੂੰ ਕਰੀਬ 3 ਮਹੀਨਿਆਂ ਤੋਂ ਇਹ ਭੈਣ ਆਪਣੇ ਇਸ ਹਾਲਾਤ ਦੇ ਵਿੱਚ ਪਹੁੰਚੇ ਹੋਏ ਪਤੀ ਨੂੰ ਲੈ ਕੇ ਘਰ 'ਚ ਲੁੱਕ ਕੇ ਡਰ ਕੇ ਬੈਠੀ ਆ ਕੋਈ ਬਾਹ ਨਹੀਂ ਫੜਦਾ ਕੋਈ ਇਲਾਜ ਨਹੀਂ ਕਰਾਉਣ ਲਈ ਅੱਗੇ ਆਉਂਦਾ ਕੋਈ ਭੈਣ ਭਰਾ ਸਾਥ ਨਹੀਂ ਦਿੰਦਾ ਰਿਸ਼ਤੇਦਾਰ ਵੀ ਮੂੰਹ ਮੋੜ ਜਾਂਦੇ ਨੇ ਪਰ ਆ ਵੀਰ ਆਪਣੇ ਇਸ ਭੈਣ ਦਾ ਪਤਾ ਨਹੀਂ ਕਿਹੜਾ ਰਿਸ਼ਤਾ ਸੀ ਇਹਨਾਂ ਦੇ ਨਾਲ ਜਿਹੜਾ ਇਹਨਾਂ ਵੀਰਾਂ ਨੇ ਜਿੰਮਾ ਚੱਕਿਆ ਇਹਨਾਂ ਨੂੰ ਸੜਕ 'ਤੇ ਮਿਲਿਆ ਇਹ ਵੀਰ ਅਤੇ ਘਰ ਤੱਕਰ ਪਹੁੰਚੇ ਅੱਜ ਇੱਥੇ ਤੱਕਰ ਲੈ ਕੇ ਆਏ ਅਤੇ ਅਰਦਾਸ ਕਰਿਓ ਸੁਖਵੀਰ ਸਿੰਘ ਦੀ ਖਾਤਰ ਸੁਖਵੀਰ ਸਿੰਘ ਅਗਲੇ ਮਹੀਨੇ ਸੰਗਤ ਨੂੰ ਕਿਸ ਤਰੀਕੇ ਨਾਲ ਦੇਖਣਾ ਚਾਹੀਦਾ ਤੁਸੀਂ ਉਸ ਤਰੀਕੇ ਨਾਲ ਸੁਖਵੀਰ ਸਿੰਘ ਦੇ ਵਾਸਤੇ ਅਰਦਾਸ ਕਰ ਦਿਓ ਜੀ ਜ਼ਰੂਰ ਚੰਗੇ ਭਲੇ ਪਰਿਵਾਰ ਦੇ ਜਦੋਂ ਹਾਲਾਤ ਵਿਗੜ ਜਾਂਦੇ ਨੇ ਇੱਕ ਕਮਾਊ ਜਿਹੜਾ ਘਰ ਦਾ ਮੇਨ ਮੈਂਬਰ ਆ ਉਹ ਵੀ ਇਹਨਾਂ ਹਾਲਾਤਾਂ 'ਚ ਪਹੁੰਚ ਜਾਂਦਾ ਜਦੋਂ ਉਸ ਗੁਰੂ ਸਾਹਿਬ ਦੀ ਨਿਗਾਹ ਪੁੱਠੀ ਪੈਂਦੀ ਆ ਜਦੋਂ ਚੱਕਰ ਪੁੱਠਾ ਚੱਲਦਾ ਫਿਰ ਕੋਈ ਹੱਲ ਨਹੀਂ ਰਹਿੰਦਾ ਕੋਈ ਵੀ ਚੀਜ਼ ਕੰਮ ਨਹੀਂ ਹੁੰਦੀ ਪਰ ਹੁਣ ਤੁਹਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ ਵੀ ਸੁਖਵੀਰ ਸਿੰਘ ਦੀ ਖਾਤਰ ਅਰਦਾਸ ਕਰੋ ਇਸ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਕਿਸੇ ਹੋਰ ਤੱਕ ਇਹ ਵੀਡੀਓ ਪਹੁੰਚ ਜਾਵੇ ਜਿਹੜਾ ਅਰਦਾਸ ਕਰੇ ਕਿਸੇ ਦੀ ਅਰਦਾਸ ਇਸ ਪਰਿਵਾਰ ਦੇ ਕੰਮ ਆ ਜਾਵੇ ਵੀਰ ਜੀ ਨੂੰ ਵੀ ਅਸੀਂ ਲੈ ਕਹਿੰਦੇ ਜੀ ਇਹਦੇ ਪਿੰਡ ਗਏ ਸੀ ਜਾ ਕੇ ਫਿਰਦਾ ਸੀਗਾ ਜੀ ਆਪਨੇ ਦੱਸਿਆ ਜੀ ਹਾਂਜੀ ਭੈਣੇ ਕੀ ਲੱਗਦਾ ਤੁਹਾਡੇ ਵੀਰਾ ਆ ਵੀਰੇ ਆ ਜਾ ਉਰੇ ਕੀ ਹੋਇਆ ਤੈਨੂੰ ਹੁਣ ਠੀਕ ਆ ਠੀਕ ਆ ਪਹਿਲੀ ਵਾਰੀ ਆਇਆ ਜੀ ਪਹਿਲੀ ਵਾਰੀ ਰਹਿੰਦਾ ਜੀ ਐਂ ਸੜਕਾਂ ਨੂੰ ਤੁਰੇ ਫਿਰਦੇ ਨੇ ਸਾਰੇ ਕੰਮ ਕੋਈ ਨਹੀਂ ਕਰਦੇ ਕਿੰਨਾ ਪਹਿਲਾਂ ਠੀਕ ਸੀ ਵਿਆਹ ਸਮੇਂ ਹਾਂਜੀ ਵਾਹੀ 5-6 ਸਾਲ ਹੋਇਆ ਹੁਣ ਹੋਇਆ ਬੱਚੇ ਹੈਗੇ ਹੁਣ 5-6 ਸਾਲਾਂ ਤੋਂ ਕੋਈ ਕੰਮ ਨਹੀਂ ਕਰਦਾ ਕੀ ਨਾਂ ਇਹਨਾਂ ਦਾ ਜੋਗਿੰਦਰ ਜੋਗਿੰਦਰ ਸਿੰਘ ਵਾਸਤੇ ਵੀ ਅਰਦਾਸ ਜ਼ਰੂਰ ਕਰ ਦਿਓ ਜੀ ਬੇਨਤੀ ਹੈ ਵਾਹਿਗੁਰੂ ਅੱਗੇ ਜ਼ਰੂਰ ਅਰਦਾਸ ਕਰਿਓ ਇਸ ਵੀਰ ਦੀ ਖਾਤਰ ਤਾਂ ਜੋ ਇਹ ਵੀਰ ਵੀ ਠੀਕ ਹੋ ਕੇ ਇੱਕ ਚੰਗੀ ਜ਼ਿੰਦਗੀ ਬਸਰ ਕਰ ਸਕੇ ਜੋਗਿੰਦਰ ਸਾਹਣੀ ਓਕੇ ਸਾਹਣੀ ਸਾਹਿਬ ਸੋਰੀ ਗਲਤੀ ਹੋ ਗਈ ਆਹ ਦੇਖੋ ਜੀ ਇੱਕ ਸਾਡੇ ਸਮਾਜ ਦਾ ਚਿਹਰਾ ਪਹਿਲਾਂ ਆਹ ਦੇਖੋ ਸੁਖਵੀਰ ਸਿੰਘ ਦੇ ਬੈਗ ਕਿੱਦਾਂ ਤਾਰਾਂ ਨਾਲ ਲੋਹੇ ਨਾਲ ਆ ਕੂੜੇ ਕਰਕਟ ਨਾਲ ਭਰੇ ਹੋਏ ਨੇ ਕਿੱਦਾਂ ਸੜਕਾਂ ਤੋਂ ਆਹ ਚੁੰਨੀਆਂ ਚੱਕ ਕੇ ਕੱਪੜਿਆਂ ਨੂੰ ਕਿਵੇਂ ਬੰਨੀ ਫਿਰਦਾ ਇਹ ਸਾਡੇ ਸਮਾਜ ਦੇ ਵਿੱਚ ਅੱਜ ਇਹ ਹਾਲਾਤ ਪੈਦਾ ਹੋ ਗਏ ਸਾਡੇ ਸਾਹਮਣੇ ਸਾਰਾ ਕੁਛ ਹੋ ਰਿਹਾ ਸੀ ਕੁਛ ਨਹੀਂ ਕਰ ਪਾਉਂਦੇ ਇੱਦਾਂ ਹੀ ਇਹ ਵੀਰ ਦੇ ਦੇਖੋ ਚਿਹਰੇ 'ਤੇ ਸੱਟਾਂ ਕਿੱਦਾਂ ਲੱਗੀਆਂ ਹੋਈਆਂ ਆਹ ਬਾਈ ਇਸ ਚੀਜ਼ ਦਾ ਜਾਣੀ ਕਿ ਅੱਜ ਐਪਰੀਸ਼ੀਏਟ ਕਰਨ ਦਾ ਮਨ ਬਣਦਾ ਬਾਈ ਨੂੰ ਇੱਦਾਂ ਦੇ ਭਰਾਵਾਂ ਦੀ ਲੋੜ ਆ ਸਾਡੇ ਸਮਾਜ ਨੂੰ ਇਹ ਬਾਈ ਦਾ ਇਹਦੇ ਨਾਲ ਕੋਈ ਰਿਸ਼ਤਾ ਨਹੀਂਗਾ ਜਲਾਲਦੀਆਲ ਪਿੰਡ ਤੋਂ ਆ ਬਾਈ ਆਪਦੇ ਪਿੰਡ ਦਾ ਇੱਕ ਬੰਦਾ ਨਾਲ ਲੈ ਕੇ ਆਇਆ ਬਾਈ ਇਹਨੂੰ ਪਹਿਲਾਂ ਦਵਾਈ ਦਵਾ ਕੇ ਲੈ ਕੇ ਗਿਆ ਸੀ ਠੀਕ ਹੋ ਗਿਆ ਸੀ 90% ਬਾਈ ਉਸ ਤੋਂ ਬਾਅਦ ਘਰੋਂ ਭੱਜ ਗਿਆ ਲੱਭਿਆ ਹੀ ਨਹੀਂ ਕਾਫੀ ਸਮਾਂ ਬਾਅਦ 'ਚ ਲੋਕ ਕੋਈ ਛੱਡ ਕੇ ਗਿਆ ਸੱਟਾਂ ਲੱਗੀਆਂ ਹੋਈਆਂ ਸੀ ਚਿਹਰੇ 'ਤੇ ਬਾਈ ਨੇ ਇਲਾਜ ਕਰਾਇਆ ਟਾਂਕੇ ਟੂੰਕੇ ਲਵਾਏ ਅੱਜ ਫਿਰ ਇੱਥੇ ਲੈ ਕੇ ਆਇਆ ਇਲਾਜ ਦੇ ਲਈ ਇੱਦਾਂ ਦੇ ਲੋਕਾਂ ਦੀ ਲੋੜ ਆ ਸਾਡੇ ਸਮਾਜ ਨੂੰ ਸਾਡੇ ਲੀਡਰਾਂ ਵਾਂਗੂ ਨਹੀਂ ਐਵੇਂ ਝੂਠੇ ਦਾਅਵੇ ਪੋਕੇ ਵਾਅਦੇ ਕਰੀ ਜਾਣ ਦਾ ਕੋਈ ਫਾਇਦਾ ਨਹੀਂ ਖੁਦ ਆਪਣੇ ਆਪ ਨੂੰ ਬਦਲਣ ਦੀ ਲੋੜ ਆ ਅਸੀਂ ਆਪਦੇ ਆਪ ਤੋਂ ਸ਼ੁਰੂਆਤ ਕਰਨ ਦੀ ਲੋੜ ਆ ਸਾਨੂੰ ਜਿੱਦਾਂ ਇਹ ਵੀਰ ਨੇ ਕੀਤੀ ਆ ਇਹ ਵੀਰ ਨੇ ਆਪਣੇ ਨਗਰ ਦੇ ਵਿੱਚ ਇਸ ਬੰਦੇ ਨੂੰ ਦੇਖਿਆ ਵੀ ਇਹਨੂੰ ਲੋੜ ਆ ਇਹ ਮੈਂਟਲੀ ਅਪਸੈਟ ਆ ਇਹਨੂੰ ਹੈਲਪ ਦੀ ਲੋੜ ਆ
अपने नाल लै के आया इलाज के वास्ते। इदा के उपराले कराया करो, इदा दिया जड़िया जरूरतमंद इदा के लोग ने जो थोड़े पिंडे गलियां महल घूमते उन्होंने मदद कराया करो। एवें लगे हुए पोचे के उत्ते दोबारा पोचा लाने का कोई फायदा नहीं जी। मांजे पे भांडे बार बार मांजन ना निखरते नहीं। मदद करनी है किसी इंसान की करो जिदे रब वसदा। गुरु नानक पातशाह ने ही कहा रब इंसान के अंदर आ जी। इस करके साड़ी बेनती आ भी रब की बनाई हुई मूर्त को तो अभी धक्के दें और असी पत्थर की बनाई हुई मूर्त को मत्था टेकी जाने। अपने आप को बदलो, अपनी सोच को बदलो, सोच तो आपकी तो थोड़ा जि अपना ध्यान दोगे तो समाज में भी बदल सकते हो। बापू अपने पुत को ऐ बन्नी बैठा संगल के नाल अज ये साढ़े पंजाब का चेहरा जी। ये घिनौना चेहरा साढ़े समाज का की हो गया साढ़े पंजाब नू भी असं अपने धिया पुतों नू संगल ना बन के रखना पैंदा। की हो गया अज बापू नू अपने पुत नू संगल ना बन के रखना पैंदा। क्यों हर चीज़ च असी जहर मिलाती, पानी च हवा च हर साड़ी दाल सब्जी खाने वाली हर चीज़ साड़ी जहरीली हो गई। असी कैमिकल कैमिकल खाने असी। आप झोना बीजा होया सी, बढ़िया पराली नू आके लाउण तों बाद की कुछ होया? जिहड़ा झोने ने खड़े ने नुकसान किया उहदा तां मुल ही कोई नहीं, उहदा तां हल ही कोई नहीं। असी चार पंज महीने अपनी माँ के मूँह च जहर पाउने आ। पवन गुरु पाणी पिता माता तरत महत। असी आपकी माँ के सीने ते जहर मलदे आ झोने के विच, किन्ने कट्टू रेह दे पाउने आ, किन्ने असी स्प्रेयां करदे आ, किन्ना असी जहरीला पानी तीन महीने उहदे च पानी भर के रखदे आ। सिर्फ एक 50-60 हज़ार रुपए के झोने का बदलाव तक सरकार नहीं कर सकी साडी। उन्होंने वोटा चाहिए, जिन्हें झोना बंद करता वही सरकार गई, कोई रिस्क लेंदा ही नहीं। कोई समर्थन मुल जे होर फसलों के तय करे सरकार, कपाह सूरजमुखी आलू होर दालां सब्जियां दे, तां लोग झोने नूं छड के उधर नूं होण। झोने करके साडे हरेक इंसान के खून दे विच कैमिकल भर रहा, साडे बच्चे मंदबुद्धि पैदा हो रहे ने। शुरुआत की 5% लोग पंजाब दे मैंटली प्रॉब्लम तो घिरे हुए ने 5%। तो जो गुरु साहब ने होका दिता सी ना पंज प्यारियां दा, ते लखां दे विचों पंज ही निकले सी जिहड़े योधे सी, जिहड़े कहिंदे सी सीस दसो कित्थे लाउणा। ते अज उहनां 5% दे विच असी मैंटली अपसैट हो गए हां। अज साडे उह योधे खून आ जिहड़े उह गंद खा रहे आ, अपना आप मल मूत्र खा रहे ने। क्यों? क्योंकि असी पंजाब दी आबो हवा जहरीली करती। असी आपदे घर दा पानी तक नहीं पी सकते, अपने घरे लगी हुई टूटी तो पानी का गिलास भर के नहीं पी सकते। जे असी 20,000 का फिल्टर लावांगे तो पानी पीना, जे साडे सरकार पिंड च आर ओ सिस्टम लाऊ असी तो पानी पीण जोगा, तो नहीं तो जहर पीने जहरीला पानी पी पी के इकट्ठ वधी जांदे ने, बीमारियां वधी जांदियां ने। इस करके साडी बेनती आ हरेक बंदा अपनी जिम्मेवारी नूं पछाणो, हरेक बंदा अपनी ड्यूटी नूं संभालो, तां ही असी समाज नूं बदल सकते हां, तां ही असी पंजाब नूं बदल सकते हां। अपने आले दुआले ख्याल रखो, लोड़वंद की मदद करो, आपदे घर नूं जिवें साफ रखदे होवें असी आपदे समाज नूं, उवें असी आपदे पंजाब नूं साफ रखीए। असी किन्नी वार इन्हां गल्लां नूं करदे रहिंदे हां पर पता नहीं कोई फर्क पैंदा कि नहीं पैंदा, पर साडी ड्यूटी महाराज ने लाई है। असी अखीर तक ये चीज़ा कहें रहे आखिरी सवास तक ये चीज़ा समझाते रहेंगे, क्योंकि जो कहते भी किसी जो सम चानण होंगे ना तो वह रौला पाँगा भी इतने चानण हैगा, सानू महाराज ने चानण करता, अभी चाहते हरेक दे हो। बस इन बेनतियां तो जानकारियां थोड़े न साझिया करनिया सी। साढ़े इस परिवार के मैंबर वास्ते जरूर अरदास करो, सच्चे पातशाह तुहाडे घर भी खुशियां पाउणगे। तुसीं जे इन्हां वास्ते कोई चंगा मंगोगे तुहानू पहला मिलेगा। बस इन बेनती जानकारियां तुहाडे नाल सांझियां करनियां सी। इस वीडियो में शेयर कर दिओ, सच्चे पातशाह तुहानू चढ़दी कला बख्शे, तरक्की बख्शे। गुरु नानक पातशाह जी के जन्म दिहाड़े दीआं तुहानू सारयां नू लख लख मुबारक। सच्चे पातशाह इस टाइम भी साढ़े बिच ही विचरदे आ, बस सानू देखण ते पछाणन दी लोड़ आ। वाहिगुरू जी का खालसा, वाहिगुरू जी की फतह।